दंडौत बंदन अनेक बार सर्व कला समर्थ डोलन ते रखो प्रभु नानक दे कर हाथ सुनी अरदास स्वामी मेरा सर्व कला बन आई प्रगट पई सगले जुग अंतर गुर नानक की वडियाई ज्योत रूप हर आप गुर नानक कहायो ताते अंगद पयो तत स्यों तत मिलायो अंगद कृपा तार अमर सतगुर थिर किया अमरदास अमृत छतर गुर रामह दिया गुर रामदास दर्शन परस कहे मथुरा अमृत बैण मूरत पंच परमाण पुरख गुर अर्जुन पिखो नैण पंज प्याले पंज पीर छठम पीर बैठा गुर भारी अर्जन काया पलट कै मूरत हर गोबिंद सवारी चली पीढ़ी सोडिया रूप दिखावन वारो वारी दल भंजन गुर सूरमा बड़ जोधा बहु पर उपकारी पुछन सिख अरदास कर छे महला तक दर्स निहारी अगम अगोचर सतगुरु बोले मुख ते सुनो संसारी कलयुग पीढ़ी सोडिया निहचल नीम उसार खलारी जोग जोग सतगुर तरे अवतारी वाहे गुरु जी का खालसा वाहेगुरु जी की फतेह। बाणी गुरु गुरु है बाणी विच बाणी अमृत सारे गुरबाणी कहै सेवक जन मानै प्रतख गुरु निस्तारे तन आदि श्री गुरु ग्रंथ साहिब महाराज गरीब निवाज सतगुरां दी पावन गोद अंदर शोभनीक हो बैठी गुरु प्यारी सत संगत जी श्रेष्ठ भाग हन सत संगत दियां अमोलक घड़ियां प्राप्त होईयां हन धन सो वेला घड़ी धन धन मूरत पल सार धन सो दिन संजोगड़ा जित डिठा गुरदर सार कुरबाणी तिन्ना गुरसिखां पाए भगत गुरपुरब करंदे जिथे अज बंदी छोड़ दिवस है सतगुरु जी की कृपा दे नाल भावना सहित बेअंत संगतां सतगुरां दे दर्शन दीदार पा के अपने जीवन समय ते स्वासां नूं सफल कर रहियां हन उत्थे सतसंगत आपस विच मिल बैठण दा सुभाग समां भी ऐसे पवित्र त्योहारां ते जोड़ मेलियां ते प्राप्त हुंदा है। सतगुरु धन श्री गुरु नानक देव महाराज जी ने इस जगत के अंदर आ के सिख धर्म निराला पंथ प्रगट किया है। पुरातन काल दे विच पिछले समय अंदर सतयुग सत त्रेता जगी द्वापर पूजा चार तीनों युग तीनों दड़ै कल केवल नाम आधार पुरातन समयां दे अंदर गुरबाणी भाई गुरदास जी दियां वारां
ਅਤੇ ਇਤਿਹਾਸ ਦੱਸਦਾ ਹੈ ਕਿ ਸਤਯੁਗ ਤ੍ਰੇਤਾ ਦੁਆਪਰ ਦੇ ਵਿੱਚ ਮਨੁੱਖਾਂ ਦੀਆਂ ਉਮਰਾਂ ਜਿਹੜੀਆਂ ਸਨ ਬਹੁਤ ਲੰਬੀਆਂ ਸਨ, ਆਬਾਦੀ ਬਹੁਤੀ ਨਹੀਂ ਸੀ, ਧਨ ਪਦਾਰਥ ਬਹੁਤ ਸੀ। ਉਮਰਾਂ ਲੰਬੀਆਂ ਹੋਣ ਕਰਕੇ, ਧਨ ਪਦਾਰਥ ਬਹੁਤ ਹੋਣ ਕਰਕੇ ਜਿਹੜਾ ਹੈ ਸਮਾਂ ਬਤੀਤ ਕਰਨਾ, ਇਸ ਵਾਸਤੇ ਉਹਨਾਂ ਸਮਿਆਂ ਦੇ ਅੰਦਰ ਜਿਵੇਂ ਸਤਯੁਗ ਦੇ ਸਮੇਂ ਅੰਦਰ ਭਗਤੀ ਦੇ ਨਾਲ ਸਤਿਗੁਰੂ ਸਾਹਿਬ ਜੀ ਨੇ ਜੱਗ ਜਿਹੜੇ ਸਨ ਉਸ ਸਮੇਂ ਦੇ ਅਵਤਾਰਾਂ ਨੇ ਪ੍ਰਗਟ ਕੀਤੇ ਸਨ ਕਿ ਭਗਤੀ ਕਰਨੀ ਹੈ ਅਤੇ ਨਾਲ ਯੋਗ ਸਾਧਨਾ ਕਰਨੀ ਹੈ। ਉਸ ਤੋਂ ਬਾਅਦ ਤ੍ਰੇਤਾ ਆਇਆ ਤਾਂ ਤ੍ਰੇਤੇ ਦੇ ਵਿੱਚ ਜਿਹੜਾ ਸੀ ਉਹ ਸਿਮਰਨ ਭਗਤੀ ਦੇ ਨਾਲ ਨਾਲ ਜੱਗ ਪ੍ਰਚਲਿਤ ਕੀਤੇ ਗਏ। ਦੁਆਪਰ ਦਾ ਸਮਾਂ ਆਇਆ ਤਾਂ ਦੁਆਪਰ ਦੇ ਵਿੱਚ ਨਾਮ ਸਿਮਰਨ ਦੇ ਨਾਲ ਨਾਲ ਜਿਹੜੀ ਸੀ ਪੂਜਾ ਪ੍ਰਤਿਸ਼ਠਾ ਆਰੰਭ ਕਰਾਈ ਗਈ, ਕਿਉਂਕਿ ਉਸ ਤਰ੍ਹਾਂ ਸਮਾਂ ਜਿਹੜਾ ਸੀ ਉਹ ਬਤੀਤ ਕਰਨਾ ਬੜਾ ਔਖਾ ਸੀ। ਕਲਯੁੱਗ ਦਾ ਸਮਾਂ ਆਇਆ, ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮੇਂ ਨੂੰ ਭਾਂਪਦੇ ਹੋਏ ਕਿ ਇੰਨੇ ਥੋੜ੍ਹੇ ਸਮੇਂ ਦੇ ਅੰਦਰ ਨਾ ਤਾਂ ਮਨੁੱਖਾਂ ਦੇ ਸਰੀਰ ਇੰਨੇ ਤਾਕਤਵਰ ਹਨ ਕਿ ਇਹ ਕਠਿਨ ਸਾਧਨਾਵਾਂ ਕਰ ਸਕਦੇ ਹਨ, ਨਾ ਇਹਨਾਂ ਕੋਲ ਇੰਨਾ ਸਮਾਂ ਹੈ, ਆਬਾਦੀ ਬਹੁਤ ਹੀ ਹੈ, ਗਿਣਤੀ ਬਹੁਤ ਹੋਣ ਕਰਕੇ ਭੁੱਖ ਮਰੀ ਗਰੀਬੀ ਬਹੁਤ ਜ਼ਿਆਦਾ ਹੈ। ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਸੰਸਾਰ ਦੇ ਅੰਦਰ ਧਰਮਸ਼ਾਲ ਕਾਇਮ ਕੀਤੀ ਹੈ, ਸਾਧ ਸੰਗਤ ਰੂਪੀ ਸਥਾਨ ਵਸਾਇਆ ਹੈ ਜਿੱਥੇ ਸੰਗਤ ਵਿੱਚ ਮਿਲ ਕੇ ਅਤੇ ਨਾਲ ਫਿਰ, ਕਿਉਂਕਿ ਅੱਜ ਦੇ ਸਮੇਂ ਅੰਦਰ ਮਨੁੱਖ ਕੋਲ ਇੰਨਾ ਸਮਾਂ ਨਹੀਂ ਕਿ ਜਿਵੇਂ ਪੁਰਾਤਨ ਗ੍ਰੰਥਾਂ ਵਿੱਚ ਵਿੱਦਿਆ ਹੈ ਉਹਨੂੰ ਪੜ੍ਹ ਸਕੇ, ਅਤੇ ਸਤਿਗੁਰੂ ਜੀ ਨੇ ਸਾਡੀ ਹੀ ਭਾਸ਼ਾ ਸਾਡੀ ਹੀ ਬੋਲੀ ਦੇ ਅੰਦਰ ਰੱਬੀ ਬਾਣੀ ਦਾ ਪ੍ਰਵਾਹ ਦੇ ਦਿੱਤਾ ਅਤੇ ਖੱਤਰੀ ਬ੍ਰਾਹਮਣ ਸੂਦ ਵੈਸ਼ ਆਦਿਕ ਜਿਹੜੀਆਂ ਵਰਨ ਵਣ ਦੀਆਂ ਜਾਤਾਂ ਪਾਤਾਂ ਦੇ ਵਿਤਕਰੇ ਚੱਲ ਰਹੇ ਸਨ ਉਹ ਸਾਰੇ ਦੇ ਸਾਰੇ ਮਿਟਾ ਦਿੱਤੇ। ਉਪਦੇਸ਼ ਦਿੱਤਾ ਸਭ ਨਰ ਨਾਰੀ ਮਨੁੱਖ ਇਸਤਰੀ ਸਾਰੇ ਮਿਲ ਕੇ ਪ੍ਰਭੂ ਦਾ ਭਜਨ ਕਰੋ, ਬੰਦਗੀ ਕਰੋ। ਸਤਿਗੁਰੂ ਜੀ ਦੇ ਬਾਣੀ ਅੰਦਰ ਵੀ ਬਚਨ ਹਨ, ਪੂਰਾ ਥਾਟ ਬਣਾਇਆ ਪੂਰੇ ਵੇਖੋ ਏਕ ਸਮਾਨਾ, ਇਸ ਪ੍ਰਪੰਚ ਮੈਂ ਸਾਚੇ ਨਾਮ ਕੀ ਵਡਿਆਈ ਮਤ ਕੋ ਧਰੋ ਗੁਮਾਨਾ, ਸਤਿਗੁਰ ਕੀ ਜਿਸਨੋ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ, ਇਹ ਬਾਣੀ ਜੋ ਜਿਉਂ ਜਾਣੈ ਤਿਸ ਅੰਤਰ ਰਵੈ ਹਰਨਾਮਾ। ਜਿਹੜਾ ਇਸ ਬਾਣੀ ਨੂੰ ਸੱਚੇ ਦਿਲੋਂ ਪੜ੍ਹ ਲਵੇਗਾ ਉਹਦੇ ਅੰਦਰ ਪਰਮੇਸ਼ੁਰ ਦਾ ਨਾਮ ਟਿਕ ਜਾਵੇਗਾ। ਚੌਂ ਯੁੱਗਾਂ ਕਾ ਹੁਣ ਨਿਬੇੜਾ ਨਰ ਮਨੁੱਖਾਂ ਨੂੰ ਏਕ ਨਿਧਾਨਾ, ਚੌਂ ਯੁੱਗਾਂ ਦਾ ਨਿਬੇੜਾ ਕਰ ਦਿੱਤਾ ਸਤਿਗੁਰੂ ਜੀ ਨੇ, ਮਨੁੱਖ ਇਸਤਰੀਆਂ ਨੂੰ ਸਭਨਾਂ ਨੂੰ ਹੀ ਇੱਕ ਥਾਂ 'ਤੇ ਇਕੱਠੇ ਕਰਕੇ ਸੰਗਤ ਵਿੱਚ ਨਾਮ ਦਾ ਖਜ਼ਾਨਾ ਬਖਸ਼ ਦਿੱਤਾ ਅਤੇ ਨਾਲ ਸਮਝਾਇਆ ਜਤ ਸੰਜਮ ਤੀਰਥ ਉਹਨਾਂ ਯੁੱਗਾਂ ਕਾ ਧਰਮ ਹੈ, ਕਲਮੈ ਕੀਰਤ ਹਰਨਾਮਾ। ਇਹ ਉਹਨਾਂ ਯੁੱਗਾਂ ਦਾ ਧਰਮ ਸੀ ਜਤ ਰੱਖਣੇ, ਸੰਜਮ ਕਰਨੇ, ਸਤ ਆਦਿਕ ਜਿਸ ਤਰ੍ਹਾਂ ਦੇ ਵੀ ਕਰਮ ਕੀਤੇ ਜਾਂਦੇ ਸਨ। ਹੁਣ ਕਲਯੁੱਗ ਦੇ ਵਿੱਚ ਕੇਵਲ ਨਾਮ ਹੀ ਜਪਣਾ ਹੈ, ਯੁੱਗ ਯੁੱਗ ਆਪੋ ਆਪਣਾ ਧਰਮ ਹੈ, ਸੋਧ ਦੇਖੋ ਵੇਦ ਪੁਰਾਣਾ। ਸੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਜਿਹੜੀ ਹੈ ਕਲਯੁੱਗ ਦੇ ਅੰਦਰ ਨਾਮ ਦੀ ਕਲਾ ਵਰਤਾਈ ਹੈ। ਬਾਣੀ ਵਿੱਚ ਬਚਨ ਆਉਂਦੇ ਨੇ ਅਬ ਕਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ ਅਨਰੂਤ ਨਾਹੀ ਨਾਹੀ ਮਤ ਪਰਮ ਭੁੱਲੋ ਭੁੱਲੋ। ਰਹਿ ਰਾਜ ਸਾਹਿਬ ਦੇ ਵਿੱਚ ਵੀ ਰੋਜ਼ ਸਤਿਗੁਰੂ ਦੇ ਬਚਨ ਸੁਣਦੇ ਹਾਂ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਗੋਬਿੰਦ ਦੇ ਗੁਣ ਗਾਉਣੇ, ਪਰਮੇਸ਼ੁਰ ਦਾ ਨਾਮ ਜਪਣਾ ਹੀ ਕਲਯੁੱਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਹੈ। ਸੋਹਿਲਾ ਸਾਹਿਬ ਦੀ ਬਾਣੀ 'ਚ ਵੀ ਪੜ੍ਹਦੇ ਹਾਂ, ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਗੁਰੂ ਦੇ ਅੱਗੇ ਹੱਥ ਬੰਨਦੇ ਪਾਸੇ ਸਭ ਤੋਂ ਵੱਡਾ ਪੁੰਨ ਹੈ, ਗੁਰੂ ਦੇ ਅੱਗੇ ਨਮਸਕਾਰ ਕਰ ਡੰਡੌਤ ਕਰ ਇਹੀ ਵੱਡਾ ਪੁੰਨ ਹੈ। ਸੋ ਇਸ ਪ੍ਰਕਾਰ ਸਾਧ ਸੰਗਤ ਸਤਿਗੁਰੂ ਸਾਹਿਬ ਜੀ ਨੇ ਐਸੀ ਬਖਸ਼ਿਸ਼ ਕੀਤੀ ਹੈ। ਸੋ ਜਿੱਥੇ ਗੁਰੂ ਸਾਹਿਬ ਜੀ ਨੇ ਜੀਵਾਂ ਨੂੰ ਅੰਧਕਾਰ ਦੇ ਵਿੱਚੋਂ, ਅਗਿਆਨਤਾ 'ਚੋਂ ਕੱਢ ਕੇ ਨਾਮ ਪ੍ਰਗਾਸ਼ ਹਿਰਦਿਆਂ ਵਿੱਚ ਮਨਾਂ ਵਿੱਚ ਕਰਕੇ ਅਕਾਲ ਪੁਰਖ ਪਰਮੇਸ਼ੁਰ ਦੇ ਨਾਲ ਜੋੜਿਆ, ਉੱਥੇ ਸਤ ਸੰਗਤ ਦੇ ਵਿੱਚ ਇੱਕੋ ਤੱਪੜ ਦੇ ਉੱਤੇ ਸਾਰਿਆਂ ਨੂੰ ਇੱਕੋ ਸਫ਼ਾ ਦੇ ਉੱਤੇ ਬਿਠਾ ਦਿੱਤਾ। ਸਤਿਗੁਰੂ ਜੀ ਨੇ ਕਿਹਾ ਕਿ ਕੋਈ ਮਨੁੱਖ ਊਚ ਨਹੀਂ, ਕੋਈ ਨੀਚ ਨਹੀਂ ਹੈ, ਅਕਾਲ ਪੁਰਖ ਦੇ ਦਰੋਂ ਸਭ ਸਾਰੇ ਮਨੁੱਖ ਜਿਹੜੇ ਨੇ ਉਹ ਬਰਾਬਰ ਹੀ ਜਨਮ ਲੈ ਕੇ ਆਉਂਦੇ ਹਨ,
ਨਾਨਕ ਉੱਤਮ ਨੀਚ ਨਾ ਕੋਈ। ਪੰਜਾਂ ਤੱਤਾਂ ਤੋਂ ਸਾਰੇ ਮਨੁੱਖ ਪੈਦਾ ਹੁੰਦੇ ਨੇ, ਪੰਜਾਂ ਤੱਤਾਂ ਦੇ ਸਰੀਰ ਬਣੇ ਨੇ, ਕਿਸੇ ਤੱਤ ਦੀ ਕੋਈ ਜਾਤ ਨਹੀਂ। ਇਸਦੀ ਜਾਤ ਪਾਤ ਜਿਹੜੀ ਹੈ ਇਹ ਤਾਂ ਪੁਜਾਰੀ ਦੀ ਵਰਣ ਵੰਡ ਦੇਣ ਹੈ। ਤੁਸੀਂ ਭਾਈ ਵਰਣ ਵੰਡ ਛੱਡ ਕੇ ਜਾਤ ਪਾਤ ਭੁਲਾ ਕੇ ਸਾਰੇ ਜਣੇ ਮਿਲ ਕੇ ਇੱਕੋ ਸਾਂਝੇ ਭਰਤਾ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪੋ। ਇੱਕੋ ਹੀ ਮਾਲਕ ਹੈ ਸਾਰਿਆਂ ਦਾ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇੱਕ ਪਰਮੇਸ਼ਰ ਦੀ ਬੰਦਗੀ ਕਰਨੀ ਹੈ, ਹਰ ਇੱਕੋ ਦਾਤਾ ਸੇਵੀ ਹੈ, ਹਰ ਇੱਕ ਧਿਆਈ ਹੈ, ਹਰ ਇੱਕੋ ਦਾਤਾ ਮੰਗੀਐ ਮਨ ਚਿੰਦਿਆ ਪਾਈਐ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਇੱਕ ਪਰਮੇਸ਼ਰ ਦੀ ਭਗਤੀ ਕਰੋ, ਸਾਰੇ ਮਿਲ ਕੇ ਰਹੋ, ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਨ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹੇ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਸੋ ਐਸਾ ਉੱਤਮ ਉਪਦੇਸ਼ ਸਤਿਗੁਰੂ ਜੀ ਨੇ ਦੇ ਕੇ ਜਿੱਥੇ ਸਾਨੂੰ ਕਲਯੁਗੀ ਜੀਵਾਂ ਨੂੰ ਸ੍ਰੀ ਅਕਾਲ ਪੁਰਖ ਦੀ ਭਗਤੀ ਦ੍ਰਿੜ ਕਰਵਾਈ, ਉੱਥੇ ਸੰਸਾਰ ਦੇ ਅੰਦਰ ਸਾਧ ਸੰਗਤ ਸੱਚ ਕਿਨਾਰੇ ਰਹਿ ਗਿਆ, ਖੈ ਮਰਦੇ ਬਾਹਮਣ ਮੌਲਾਣੇ, ਖੁਦੀ ਬਖੀਲੀ ਤਕਬਰੀ ਧਿੰਗੋ ਤਾਣ ਕ੍ਰੇਣ ਧੰਘਾਣੇ, ਜਿਹੜੀ ਸੀ ਖਿੱਚੋ ਤਾਣ ਕੀਤੀ ਜਾਂਦੀ ਸੀ, ਝਗੜੇ ਹੁੰਦੇ ਸਨ, ਛੂਤ ਛਾਤ ਜਾਤ ਪਾਤ, ਇਹ ਸਾਰਾ ਕੁਝ ਮਿਟਾਉਣ ਵਾਸਤੇ ਸਤਿਗੁਰੂ ਜੀ ਨੇ ਜੁਗਤ ਵਰਤ ਕੇ ਜਿੱਥੇ ਸਤਸੰਗਤ ਵਿੱਚ ਬਿਠਾ ਕੇ ਨਾਮ ਜਪਾਇਆ, ਉੱਥੇ ਸਤਿਗੁਰਾਂ ਨੇ ਇੱਕ ਸਾਂਝੀ ਰਸੋਈ ਦਿੱਤੀ, ਗੁਰੂ ਕਾ ਲੰਗਰ ਦਿੱਤਾ, ਕਿਹਾ ਇੱਥੇ ਮਿਲ ਕੇ ਸਾਰੇ ਜਾਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਲਿਆ ਕੇ ਪ੍ਰਸ਼ਾਦ ਪਾਣੀ ਤਿਆਰ ਕਰੋ ਅਤੇ ਮਿਲ ਕੇ ਸਾਰੇ ਜਾਣੇ ਇੱਕੋ ਥਾਂ 'ਤੇ ਧਰਤੀ 'ਤੇ ਬਹਿ ਕੇ ਤੱਪੜਾਂ 'ਤੇ ਬੈਠ ਕੇ ਛਕੋ। ਸਾਰੇ ਮਨੁੱਖ ਇੱਕ ਬਰਾਬਰ ਹਨ, ਗੁਰੂ ਕੇ ਸਰੋਵਰ ਤਿਆਰ ਕਰਾਏ, ਕਿਹਾ ਇੱਕੋ ਜਲ ਦੇ ਵਿੱਚ ਸਾਰੇ ਇਸ਼ਨਾਨ ਕਰੋ। ਬੌਲੀ ਸਾਹਿਬ ਦਾ ਨਿਰਮਾਣ ਕਰਕੇ ਸੱਚੇ ਪਾਤਸ਼ਾਹ ਜੀ ਨੇ ਉਸੇ ਬੌਲੀ ਸਾਹਿਬ ਦੇ ਥੱਲੇ ਇਸ਼ਨਾਨ ਪਾਰਟੀਸ਼ਨ ਕਰਕੇ ਇੱਕ ਪਾਸੇ ਪੁਰਸ਼ ਦੂਜੇ ਪਾਸੇ ਇਸਤਰੀਆਂ, ਉਸੇ ਹੀ ਬੌਲੀ ਸਾਹਿਬ ਦਾ ਪਾਣੀ ਜਿਹੜਾ ਸੀ ਉੱਪਰ ਛਕਣ ਵਾਸਤੇ ਦਿੱਤਾ, ਤਾਂ ਕਰਕੇ ਮਨੁੱਖੀ ਮਨਾਂ ਦੇ ਅੰਦਰੋਂ ਜਾਤ ਪਾਤ ਛੂਤ ਛਾਤ ਮਿਟ ਸਕੇ। ਇਸੇ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਣੀ ਦੇ ਅੰਦਰ ਵੀ ਸਮਝਾਇਆ, ਗਿਆਨ ਦੇ ਕੇ। ਸਤਿਗੁਰੂ ਜੀ ਕਹਿੰਦੇ, ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ, ਇਸ ਗਰਭ 'ਤੇ ਚੱਲੇ ਹੈ ਬਹੁਤ ਬੇਕਾਰਾ। ਪ੍ਰਥਮ ਸਤਿਗੁਰੂ ਨਾਨਕ ਦੇਵ ਜੀ ਬਚਨ ਕਰ ਗਏ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇ, ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸੋ ਇਹ ਰੱਬੀ ਸੰਦੇਸ਼ ਰੱਬੀ ਉਪਦੇਸ਼ ਦੇ ਕੇ ਸਤਿਗੁਰੂ ਜੀ ਨੇ ਫਿਰ ਜਿੱਥੇ ਸਾਧ ਸੰਗਤ ਇੰਨੇ ਉਪਕਾਰ ਕੀਤੇ, ਉਹਨਾਂ ਦੇ ਨਾਲ ਇੱਕ ਵੱਡਾ ਉਪਕਾਰ ਕੀਤਾ ਸਤਿਗੁਰੂ ਜੀ ਨੇ, ਸਾਰੇ ਮਨੁੱਖਾਂ ਨੂੰ ਇਕੱਠੇ ਕਰਨ ਵਾਸਤੇ ਗੁਰੂ ਘਰਾਂ ਦੇ ਵਿੱਚ ਜੋੜ ਮੇਲੇ ਮਨਾਉਣੇ ਆਰੰਭ ਕੀਤੇ ਗਏ। ਮੱਸਿਆ ਸੰਗਰਾਂਦ ਪੂਰਨਮਾਸ਼ੀ ਦੇ ਦਿਹਾੜਿਆਂ ਦੇ ਉੱਤੇ ਦੂਰ ਦੁਰਾਡਿਓਂ ਜਿਹੜੀ ਸੀ ਸੰਗਤ ਗੁਰੂ ਘਰਾਂ ਵਿੱਚ ਆਉਂਦੀ, ਸ੍ਰੀ ਤਰਨ ਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਇੱਕ ਸਰੋਵਰ 'ਤੇ ਇਸ਼ਨਾਨ ਕਰਕੇ ਸੰਗਤਾਂ ਗੁਰੂ ਘਰ ਦੇ ਵਿੱਚ ਨਾਮ ਬਾਣੀ ਦਾ ਲਾਹਾ ਪ੍ਰਾਪਤ ਕਰਦੀਆਂ। ਇਸੇ ਤਰ੍ਹਾਂ ਫਿਰ ਸਤਿਗੁਰੂ ਜੀ ਨੇ ਵੱਡੇ ਜੋੜ ਮੇਲੇ ਆਰੰਭ ਕਰਵਾਏ। ਜਦੋਂ ਬੌਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਤਿਆਰ ਹੋ ਗਈ, ਸਤਿਗੁਰੂ ਅਮਰਦਾਸ ਜੀ ਨੇ ਭਾਈ ਪਾਰੋ ਜੁਲਕਾ ਜੀ, ਜਿਹੜੇ ਟੱਲਾ ਨਗਰ ਦੇ ਨਿਵਾਸੀ ਸਨ, ਜਿਨ੍ਹਾਂ ਨੂੰ ਗੁਰੂ ਅਮਰਦਾਸ ਜੀ ਨੇ ਪਰਮਹੰਸ ਦੀ ਉੱਚ ਪਦਵੀ ਬਖਸ਼ਿਸ਼ ਕੀਤੀ ਸੀ, ਬਹੁਤ ਉੱਚੀ ਬ੍ਰਹਮ ਗਿਆਨ ਅਵਸਥਾ ਦੇ ਮਾਲਕ ਸਨ, ਸਤਿਗੁਰੂ ਜੀ ਨੇ ਭਾਈ ਪਾਰੋ ਜੀ ਨੂੰ ਕਿਹਾ, ਸੰਗਤਾਂ ਨੂੰ ਬੁਲਾਵਾ ਭੇਜੋ, ਹੁਕਮਨਾਮੇ ਭੇਜ ਕੇ ਇਕੱਠ ਕਰੋ, ਤਾਂ ਕਰਕੇ ਐਤਕੀ ਦਾ ਜਿਹੜਾ ਜੋੜ ਮੇਲਾ ਹੈ ਵੈਸਾਖੀ ਦਾ, ਇਹ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਮਨਾਇਆ ਜਾਵੇ। ਬਹੁਤ ਵੱਡਾ ਇਕੱਠ ਹੋਇਆ, ਉਸ ਇਕੱਠ ਦੇ ਵਿੱਚ ਸਿੱਖਾਂ ਦੀ ਆਪਸ ਵਿੱਚ ਪਰਸਪਰ ਸਾਂਝ ਵਧੀ, ਜਾਣ ਪਹਿਚਾਣ ਵਧੀ, ਇੱਕੇ ਥਾਂ 'ਤੇ ਇਕੱਠੇ ਕਰਕੇ ਲੋਕਾਂ ਨੂੰ ਸਿੱਖੀ ਦਾ ਉਪਦੇਸ਼ ਦਿੱਤਾ ਗਿਆ, ਰਿਸ਼ਤੇ ਨਾਤੇ ਆਪਸ ਵਿੱਚ ਬਣੇ। ਤਾਂ ਇਸ ਤਰ੍ਹਾਂ ਫਿਰ ਸਾਧ ਸੰਗਤ ਜਿਹੜਾ ਸੀ ਇੱਕ ਸਿੱਖ ਸਮਾਜ ਹੋਂਦ ਦੇ ਵਿੱਚ ਆਇਆ, ਇੱਕ ਕੌਮ ਸਤਿਗੁਰੂ ਜੀ ਨੇ ਖੜ੍ਹੀ ਕਰਨੀ ਹੈ। ਤਾਂ ਉਸ ਕੌਮ ਨੂੰ ਫਿਰ ਜਿਹੜੇ ਨੇ ਜੋ ਗੁਰੂ ਨਾਨਕ ਸਾਹਿਬ ਜੀ ਨੇ ਸਿਧਾਂਤ ਦਿੱਤੇ, ਉਹਨਾਂ ਸਿਧਾਂਤਾਂ ਦਾ ਪ੍ਰਚਾਰ ਕਰਨ ਵਾਸਤੇ ਇਹ ਤਰੀਕੇ ਜਿਹੜੇ ਸਨ ਵਰਤੇ ਗਏ। ਸੋ ਵੈਸਾਖੀ ਦਾ ਜੋੜ ਮੇਲਾ ਜਿਹੜਾ ਹੈ ਗੁਰੂ ਘਰ ਵਿੱਚ ਗੁਰੂ ਅਮਰਦਾਸ ਜੀ ਦੇ ਸਮੇਂ ਤੋਂ ਲੈ ਕੇ ਫਿਰ ਹੋਰ ਵੀ ਵੱਖ ਵੱਖ ਥਾਵਾਂ 'ਤੇ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨ ਤਾਰਨ ਸਾਹਿਬ, ਕਰਤਾਰਪੁਰ ਦੁਆਬਾ, ਇਸੇ ਤਰ੍ਹਾਂ ਕੀਰਤਪੁਰ ਸਾਹਿਬ,
ਅੱਜ ਜਿਹੜਾ ਹੈ ਉਹ ਵੱਡੇ ਪੱਧਰ 'ਤੇ ਦਮਦਮਾ ਸਾਹਿਬ ਤਖ਼ਤ ਸਾਹਿਬ 'ਤੇ ਮਨਾਇਆ ਜਾਂਦਾ ਹੈ। ਸੋ ਇਸ ਤਰ੍ਹਾਂ ਜਿੱਥੇ ਜਿੱਥੇ ਵੀ ਗੁਰੂ ਘਰ ਹਨ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸੇ ਹੀ ਦਿਹਾੜੇ ਨੂੰ ਅੰਮ੍ਰਿਤ ਸੰਚਾਰ ਦੇ ਵਾਸਤੇ, ਖਾਲਸਾ ਪੰਥ ਦੀ ਸਾਜਨਾ ਵਾਸਤੇ ਚੁਣਿਆ, ਤਾਂ ਵਿਸਾਖੀ ਦੀ ਹੋਰ ਵੀ ਅਹਿਮੀਅਤ ਜਿਹੜੀ ਸੀ ਉਹ ਸਿੱਖ ਪੰਥ ਵਿੱਚ ਵਧੀ। ਤਾਂ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਨੇ ਜੋ ਇਹ ਦੀਵਾਲੀ ਦਾ ਤਿਉਹਾਰ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਤੋਂ ਪਹਿਲਾਂ ਵੀ ਭਾਰਤ ਦੀ ਧਰਤੀ 'ਤੇ ਕੁਝ ਕੌਮਾਂ ਮਨਾਉਂਦੀਆਂ ਸਨ। ਇਹਦਾ ਪਿਛੋਕੜ ਜੋ ਸਾਨੂੰ ਇਤਿਹਾਸ ਦੱਸਦਾ ਹੈ ਉਹ ਇਹੀ ਹੈ ਕਿ ਸ੍ਰੀ ਰਾਮ ਚੰਦਰ ਜੀ ਦੇ ਅਯੁੱਧਿਆ ਵਾਪਸ ਆਉਣ 'ਤੇ ਬਨਵਾਸ ਕੱਟਣ ਤੋਂ ਬਾਅਦ ਉੱਥੋਂ ਦੇ ਨਿਵਾਸੀ ਲੋਕਾਂ ਨੇ ਆਪਣੇ ਰਾਜੇ ਦੇ ਸਤਿਕਾਰ ਵਜੋਂ ਜਿਹੜੇ ਸਨ ਦੀਵੇ ਜਗਾਏ ਸਨ। ਤਾਂ ਇਹ ਰਵਾਇਤ ਦੇ ਤੌਰ ਦੇ ਉੱਤੇ, ਪਰੰਪਰਾ ਦੇ ਤੌਰ 'ਤੇ ਦੀਵਾਲੀ ਜਿਹੜੀ ਸੀ ਉਹ ਭਾਰਤ ਵਿੱਚ ਮਨਾਈ ਜਾਂਦੀ ਸੀ। ਤਾਂ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਸੇ ਹੀ ਦਿਹਾੜੇ 'ਤੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 103 ਰਾਜਿਆਂ ਨੂੰ ਰਿਹਾਅ ਕਰਾ ਕੇ ਬੰਦੀ ਤੋਂ ਬਾਹਰ ਆਏ ਸਨ। ਤਾਂ ਆਪ ਜੀ ਨੂੰ ਬੰਦੀ ਛੋੜਦਾਤਾ ਆਖਿਆ ਗਿਆ, ਕਿਉਂਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੋਈ ਹੈ, ਪਹਿਲੇ 5 ਜਾਮੇ ਸਤਿਗੁਰੂ ਜੀ ਨੇ ਕੇਵਲ ਧਰਮ ਪ੍ਰਚਾਰ ਕੀਤਾ ਹੈ, ਅੰਮ੍ਰਿਤ ਸਰੋਵਰ ਬਣਾਏ ਨੇ, ਗੁਰੂ ਘਰਾਂ ਦੇ ਨਿਰਮਾਣ ਕੀਤੇ ਨੇ, ਮਸੰਦ ਸਥਾਪਨਾ ਕੀਤੀ ਹੈ, ਮੰਜੀਆਂ ਸਥਾਪਿਤ ਕੀਤੀਆਂ ਨੇ, ਦੂਰ ਦੁਰਾਡੇ ਵਿਚਰ ਕੇ ਸਤਿਗੁਰੂ ਜੀ ਨੇ ਬਾਣੀ ਰਚੀ ਹੈ, ਗੁਰਸਿੱਖੀ ਦਾ ਪ੍ਰਚਾਰ ਕੀਤਾ ਹੈ। ਪਰ ਜੋ ਸਤਿਗੁਰੂ ਜੀ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਉਹਦੇ ਨਾਲ ਮਨੁੱਖਤਾ ਜਾਗਰਿਤ ਹੋ ਰਹੀ ਸੀ। ਜੋ ਰਾਜਨੀਤਿਕ ਅਤੇ ਪੁਜਾਰੀ ਦੋ ਸ਼੍ਰੇਣੀਆਂ ਹੁੰਦੀਆਂ ਹਨ, ਇਹਨਾਂ ਨੂੰ ਲੋਕਾਂ ਦਾ ਜਾਗ ਜਾਣਾ ਕਦੇ ਵੀ ਮਾਫਕ ਨਹੀਂ ਆਉਂਦਾ। ਇਹ ਹਮੇਸ਼ਾ ਸਮਝਦੇ ਹਨ ਕਿ ਅਸੀਂ ਰਾਜ ਮੱਦ ਦੇ ਅਧੀਨ ਲੋਕਾਂ 'ਤੇ ਜ਼ੁਲਮ ਕਰਨੇ ਹੈ। ਜੇ ਲੋਕ ਜਾਗਰਿਤ ਹੋ ਗਏ, ਲੋਕ ਸਮਝਦਾਰ ਹੋ ਗਏ, ਤਾਂ ਇਹ ਸਾਡਾ ਵਿਰੋਧ ਕਰਨਗੇ। ਇਸ ਕਰਕੇ ਮਨੁੱਖਤਾ ਨੂੰ ਜਿਹੜਾ ਹੈ ਉਹ ਧਾਰਮਿਕ ਗ੍ਰੰਥਾਂ ਤੋਂ ਦੂਰ ਰੱਖਿਆ ਜਾਂਦਾ ਹੈ, ਗਿਆਨ ਤੋਂ ਦੂਰ ਰੱਖਿਆ ਜਾਂਦਾ ਹੈ। ਸਮੇਂ ਦੇ ਪੁਜਾਰੀ ਜਿਹੜੇ ਨੇ ਉਹ ਰਾਜਿਆਂ ਦੇ ਨਾਲ ਮਿਲ ਜਾਂਦੇ ਨੇ, ਤਾਂ ਲੋਕਾਂ ਨੂੰ ਜਿਹੜਾ ਹੈ ਅਸਲ ਗਿਆਨ ਉਹ ਸੰਸਾਰ ਤੱਕ ਨਹੀਂ ਪਹੁੰਚਣ ਦਿੱਤਾ ਜਾਂਦਾ। ਇਹ ਬੜੇ ਲੰਮੇ ਸਮੇਂ ਤੋਂ ਲੈ ਕੇ ਲਗਭਗ ਜਿੰਨੇ ਵੀ ਮਤ ਮਜ਼ਹਬ ਸੰਸਾਰ ਵਿੱਚ ਹੋਂਦ ਵਿੱਚ ਆਏ ਨੇ, ਉਹਨਾਂ ਸਾਰਿਆਂ ਦੀ ਲਗਭਗ ਇੱਕੋ ਜਿਹੀ ਗਾਥਾ ਹੈ, ਸਾਰਿਆਂ ਦੇ ਅੰਦਰ ਹੀ ਇਸ ਤਰ੍ਹਾਂ ਹੋਇਆ ਹੈ। ਸੋ ਇਸ ਪ੍ਰਕਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਜਿਹੜਾ ਸੀ ਸਿੱਖੀ ਦਾ ਬੇਹੱਦ ਪ੍ਰਚਾਰ ਹੋਇਆ। ਬੇਅੰਤ ਪ੍ਰਾਣੀ ਜਿਹੜੇ ਸਨ ਸਤਿਗੁਰੂ ਜੀ ਦੀ ਸਿੱਖੀ ਨਾਲ ਜੁੜੇ, ਪਰ ਹੁਣ ਜਿਹੜੀ ਵਿਦੇਸ਼ੀ ਹਕੂਮਤ ਦਾ, ਮੁਗਲਾਂ ਦਾ ਰਾਜ ਸੀ ਭਾਰਤ ਦੀ ਧਰਤੀ ਦੇ ਉੱਤੇ, ਤਾਂ ਉਹਨਾਂ ਨੂੰ ਇਹ ਗੱਲ ਕਦੇ ਵੀ ਮਾਫਕ ਨਹੀਂ ਸੀ। ਦੂਜਾ ਪੱਖ ਇਹ ਹੈ ਕਿ ਇੱਕ ਨਵਾਂ ਧਰਮ ਉੱਭਰ ਰਿਹਾ ਹੈ। ਇੱਕ ਰਾਜਾ ਕਦੇ ਵੀ ਆਪਣੇ ਰਾਜ ਵਿੱਚ ਦੂਜੇ ਰਾਜੇ ਨੂੰ ਬਰਦਾਸ਼ਤ ਨਹੀਂ ਕਰਦਾ। ਜੋ ਸਤਿਗੁਰੂ ਜੀ ਸਿੱਖੀ ਦ੍ਰਿੜ ਕਰਵਾ ਰਹੇ ਨੇ, ਹਰੇਕ ਸਿੱਖ ਹੀ ਰਾਜਾ ਬਣ ਰਿਹਾ ਹੈ, ਹਰੇਕ ਸਿੱਖ ਹੀ ਸਵੈ ਵਿਸ਼ਵਾਸ ਵਿੱਚ ਜਿਉਣ ਵਾਲਾ ਹੈ, ਸੈਲਫ ਕੌਨਫੀਡੈਂਸ ਵਿੱਚ ਜਿਉਣ ਵਾਲਾ ਹੈ। ਤਾਂ ਉਹ ਸਮੇਂ ਦੇ ਰਾਜਿਆਂ ਦੀ ਜਿਹੜੀ ਹੈ ਪਰਵਾਹ ਨਹੀਂ ਕਰਦੇ, ਬੇਪਰਵਾਹ ਜੀਵਨ ਵਾਲੇ ਸਿੱਖ ਸਤਿਗੁਰੂ ਸਾਹਿਬ ਜੀ ਨੇ ਪੈਦਾ ਕਰ ਦਿੱਤੇ। ਤਾਂ ਇਸ ਲਈ ਜਿਹੜਾ ਸੀ ਉਹ ਸਮੇਂ ਦੇ ਰਾਜੇ ਜਿਹੜੇ ਸਨ ਸਿੱਖ ਧਰਮ ਦੇ ਵਿਰੋਧ ਵਿੱਚ ਉੱਤਰ ਆਏ। ਗੁਰੂ ਘਰ ਦਾ ਕਿਸੇ ਨਾਲ ਵਿਰੋਧ ਨਹੀਂ, ਸਤਿਗੁਰੂ ਜੀ ਤਾਂ ਬਿਲਕੁਲ ਨਿਰਵੈਰ ਹਨ, ਅਤੇ ਸਤਿਗੁਰੂ ਜੀ ਨੇ ਉਪਦੇਸ਼ ਵੀ ਸਾਰਿਆਂ ਵਾਸਤੇ ਸਾਂਝਾ ਦਿੱਤਾ ਹੈ। ਪਰ ਹੁਣ ਜਿਹੜੇ ਲੋਕ ਆਪ ਹੀ ਗੁਰੂ ਘਰ ਦੇ ਨਾਲ ਵਿਰੋਧ ਕਰਨ ਲੱਗ ਗਏ, ਵੈਰ ਕਰਨ ਲੱਗ ਗਏ, ਫਿਰ ਆਪਣੇ ਬਚਾਓ ਵਾਸਤੇ ਜਦੋਂ ਵੈਰੀ ਅਪਰਾਧ ਕਰਨ 'ਤੇ ਉੱਤਰ ਆਵੇ, ਤਾਂ ਫਿਰ ਤਾਂ ਸ਼ਸਤਰ ਉਠਾਉਣਾ ਹੀ ਪੈਂਦਾ ਹੈ ਨਾ। ਇਹ ਕਾਰਨ ਬਣਿਆ ਸਤਸੰਗਤ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦਾ ਨਿਰਮਾਣ ਸਰੋਵਰ ਦੇ ਵਿਚਕਾਰ ਕੀਤਾ ਹੈ। 4 ਦਰਵਾਜ਼ੇ 4 ਵਰਨਾਂ ਦੇ ਲਈ ਖੁੱਲ੍ਹੇ ਰੱਖੇ ਹੋਏ ਨੇ। ਕੋਈ ਵੀ ਆ ਕੇ ਇੱਥੇ ਸੁਣੇ, ਕੋਈ ਆ ਕੇ ਬੈਠੇ, ਸਭਨਾਂ ਲਈ ਦਰਵਾਜ਼ੇ ਖੁੱਲ੍ਹੇ ਨੇ। ਮੱਕੇ ਦੇ ਅੰਦਰ ਕੇਵਲ ਮੁਸਲਮਾਨ ਜਾ ਸਕਦਾ ਹੈ। ਹਿੰਦੂ ਮਤ ਦੇ ਬਹੁਤ ਸਾਰੇ ਤੀਰਥ ਮੰਦਰ ਐਸੇ ਨੇ ਜਿਨ੍ਹਾਂ ਦੇ ਅੰਦਰ ਉੱਚ ਜਾਤੀਏ ਬ੍ਰਾਹਮਣ ਹਿੰਦੂ ਜਾ ਸਕਦੇ ਨੇ, ਸ਼ੂਦਰ ਨੂੰ, ਕਿਸੇ ਦੂਜੇ ਮਤ ਨੂੰ ਮੰਨਣ ਵਾਲੇ ਨੂੰ, ਉਹਨਾਂ ਦੇ ਅੰਦਰ ਜਾਣ ਦੀ ਕੋਈ ਆਗਿਆ ਨਹੀਂ। ਪਰ ਸਤਿਗੁਰੂ ਜੀ ਦਾ ਜਿਹੜਾ ਸਾਂਝਾ ਉਪਦੇਸ਼ ਹੈ, ਸਤਿਗੁਰੂ ਜੀ ਨੇ ਤਾਂ 4 ਵਰਨਾਂ ਦੇ ਲਈ, ਸਾਰੀ ਮਨੁੱਖਤਾ ਦੇ ਲਈ 4 ਦਰਵਾਜ਼ੇ ਸ੍ਰੀ ਹਰਿਮੰਦਰ ਸਾਹਿਬ ਦੇ ਖੋਲ੍ਹ ਦਿੱਤੇ। ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਰਚਨਾ ਕੀਤੀ, ਇਹ ਵੀ ਰੱਬੀ ਨਿਰੰਕਾਰ ਦੀ ਬਾਣੀ ਸਾਰੀ ਮਨੁੱਖਤਾ ਨੂੰ ਉਪਦੇਸ਼ ਕਰਦੀ ਹੈ। ਇਹਦੇ ਵਿੱਚ ਪ੍ਰਾਣੀ ਮਾਤਰ ਨੂੰ ਉਪਦੇਸ਼ ਹੈ, ਮਨੁੱਖ ਮਾਤਰ ਨੂੰ ਉਪਦੇਸ਼ ਹੈ। ਕੋਈ ਮਨੁੱਖ ਧਰਤੀ ਦੇ ਕਿਸੇ ਖਿੱਤੇ ਵਿੱਚ ਪੈਦਾ ਹੋਇਆ ਹੈ, ਕਿਸੇ ਜਾਤ ਵਿੱਚ ਹੈ, ਕਿਸੇ ਜਨਮ ਵਿੱਚ ਹੈ,
ਕੋਈ ਉਹਦੀ ਭਾਸ਼ਾ ਹੈ, ਕੋਈ ਉਹਦਾ ਵੇਸ ਹੈ। ਇਹ ਬਾਣੀ ਜਿਹੜੀ ਹੈ ਆਤਮਾ ਨੂੰ ਉਪਦੇਸ਼ ਕਰਦੀ ਹੈ, ਮਨ ਨੂੰ ਉਪਦੇਸ਼ ਕਰਦੀ ਹੈ। ਸੋ ਸਤਿਗੁਰੂ ਜੀ ਦੀ ਬਾਣੀ ਦਾ ਉਪਦੇਸ਼ ਸਾਰਿਆਂ ਦੇ ਲਈ ਸਾਂਝਾ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੇਖੋ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਨੂੰ ਬਹੁਤ ਨੀਵੇਂ ਥਾਂ 'ਤੇ ਰੱਖਿਆ ਹੈ, ਜਿਹੜਾ ਨਿਮਰਤਾ ਦਾ ਪ੍ਰਤੀਕ ਹੈ। ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਵੇਸ਼ ਕਰਨ ਵਾਸਤੇ ਸਾਨੂੰ ਬਾਹਰੋਂ ਪਰਿਕਰਮਾ ਦੇ ਵਿੱਚੋਂ ਪੌੜੀਆਂ ਥੱਲੇ ਉਤਰ ਕੇ ਜਾਣਾ ਪੈਂਦਾ ਹੈ। ਅਤੇ ਫਿਰ ਸਾਧ ਸੰਗਤ ਪੁਲ ਇੱਕ ਰੱਖਿਆ ਗਿਆ 84 ਕਦਮਾਂ ਦਾ, ਅਤੇ ਫਿਰ ਸ੍ਰੀ ਹਰਿਮੰਦਰ ਸਾਹਿਬ ਦਾ ਗੁੰਬਦ ਬੈਠਵਾਂ ਰੱਖਿਆ ਗਿਆ ਹੈ। ਫਿਰ ਹਰਿਮੰਦਰ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਹੈ, ਉੱਥੇ ਕੋਈ ਥੜਾ ਨਹੀਂ ਬਣਾਇਆ ਗਿਆ, ਬਿਲਕੁਲ ਜ਼ਮੀਨ ਦੇ ਬਰਾਬਰ ਹੀ ਸਤਿਗੁਰੂ ਜੀ ਨੇ ਪ੍ਰਕਾਸ਼ ਕੀਤਾ। ਇਸ ਗੱਲ ਦਾ ਪ੍ਰਤੀਕ ਹੈ ਵੀ ਸਿੱਖ ਜਿਹੜਾ ਹੈ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਬਿਲਕੁਲ ਸ਼ਾਂਤੀ ਪੂਰਵਕ, ਬਿਲਕੁਲ ਨੀਵੇਂ ਥਾਂ 'ਤੇ ਨਿਮਰਤਾ ਦੇ ਨਾਲ ਸਭਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹਿਣਾ ਚਾਹੁੰਦਾ ਹੈ। ਗੁਰੂ ਸਾਹਿਬ ਜੀ ਨੇ ਬਚਨ ਵੀ ਕੀਤੇ ਨੇ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ, ਸਭ ਦੇ ਚਰਨਾਂ ਦੀ ਧੂੜ ਬਣ ਕੇ ਮੇਰੇ ਕੋਲ ਆਓ, ਨਿਮਰਤਾ ਧਾਰਨ ਕਰਕੇ ਆਓ। ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ, ਕੂੜਾ ਲਾਲਚ ਛੱਡੀਏ ਹੋਏ ਇੱਕ ਮਨ ਅਲੱਖ ਧਿਆਈਏ। ਸੋ ਇਸ ਪ੍ਰਕਾਰ ਸਤਿਗੁਰੂ ਜੀ ਨੇ ਕਿੰਨੀ ਨਿਮਰਤਾ ਰੱਖੀ ਹੈ। ਇੰਨੀ ਨਿਮਰਤਾ ਰੱਖਣ ਵਾਲੇ ਸ਼ਾਂਤੀ ਦੇ ਪੁੰਜ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਵੀ ਸਮੇਂ ਦੀ ਹਕੂਮਤ ਨੇ ਸ਼ਹੀਦ ਕੀਤਾ ਹੈ, ਜਿਹਦੇ ਪਿੱਛੇ ਕਈ ਕਾਰਨ ਨੇ। ਸਭ ਤੋਂ ਵੱਡਾ ਕਾਰਨ ਹੈ ਸ਼ੇਖ ਅਹਿਮਦ ਸਰਹੰਦੀ, ਜੋ ਸਰਹੰਦ ਦੇ ਵਿੱਚ ਇੱਕ ਪੀਰ ਫਕੀਰਾਂ ਦੇ ਰੂਪ ਵਿੱਚ ਰਹਿੰਦਾ ਹੈ, ਬੜਾ ਕੱਟੜ ਸ਼ਰਾਈ ਹੈ ਅਤੇ ਇਹ ਚਾਹੁੰਦਾ ਹੈ ਕਿ ਸਾਰੀ ਭਾਰਤ ਦੇ ਵਿੱਚ ਜਿੱਥੋਂ ਤੱਕ ਵੀ ਮੁਗਲਾਂ ਦਾ ਰਾਜ ਹੈ ਸਾਰੇ ਲੋਕ ਹੀ ਮੁਸਲਮਾਨ ਹੋਣੇ ਚਾਹੀਦੇ ਨੇ, ਕੋਈ ਦੂਜਾ ਧਰਮ ਉਹਨੂੰ ਬਰਦਾਸ਼ਤ ਨਹੀਂ। ਅਕਬਰ ਬਾਦਸ਼ਾਹ ਦਾ ਰਾਜ ਹੈ, ਅਕਬਰ ਇੱਕ ਨਿਆਇਕ ਰਾਜਾ ਹੈ, ਚੰਗੀ ਸੋਚ ਵਾਲਾ ਹੈ, ਕਿਸੇ ਧਰਮ ਵਿੱਚ ਉਹਨੇ ਬਿਨਾਂ ਕਾਰ ਤੋਂ ਦਖਲ ਅੰਦਾਜ਼ੀ ਨਹੀਂ ਕੀਤੀ, ਸਭਨਾਂ ਨੂੰ ਨਿਆਂ ਦਿੱਤਾ, 49 ਸਾਲ ਉਹਨੇ ਰਾਜ ਕੀਤਾ। ਉਹਦੇ ਰਾਜ ਦੇ ਵਿੱਚ ਇਹੋ ਜਿਹੇ ਕੱਟੜ ਲੋਕਾਂ ਦੀ ਜਿਹੜੀ ਉਹ ਦਾਲ ਨਹੀਂ ਗਲੀ। ਅਕਬਰ ਦੀ ਮੌਤ ਤੋਂ ਬਾਅਦ ਇਹਨਾਂ ਨੇ ਜਹਾਂਗੀਰ ਨੂੰ ਸਲੀਮ ਨੂੰ ਤਿਆਰ ਕੀਤਾ, ਇੱਕ ਸ਼ਰਾਬੀ ਕਬਾਬੀ ਹੈ, ਔਰ ਇਹਦੇ ਨਾਲ ਇਹ ਵਾਅਦਾ ਕੀਤਾ ਗਿਆ ਜਿਵੇਂ ਅੱਜ ਭਾਰਤ ਵਿੱਚ ਵਾਅਦਾ ਕੀਤਾ ਜਾਂਦਾ ਹੈ ਨਾ ਕਿ ਤੁਸੀਂ ਇੱਕ ਰਾਸ਼ਟਰ ਬਣਾਉਣਾ ਹੈ, ਹਿੰਦੀ ਹਿੰਦੂ ਹਿੰਦੁਸਤਾਨ, ਤਾਂ ਉਹ ਸਾਰੀ ਪਲੈਨਿੰਗ ਦੇ ਨਾਲ ਹੀ ਬੰਦਾ ਜਿਹੜਾ ਹੈ ਉਹ ਗੱਦੀ 'ਤੇ ਬਿਠਾਇਆ ਜਾਂਦਾ ਹੈ, ਭਾਵੇਂ EVM ਮਸ਼ੀਨਾਂ ਰਾਹੀਂ ਹੇਰਾ ਫੇਰੀਆਂ ਕਰਨੀਆਂ ਪੈਣ, ਜੋ ਜੋ ਮਰਜ਼ੀ ਉਹਨਾਂ ਨੂੰ ਹੱਥ ਕੰਧੇ ਵਰਤਣੇ ਪੈਣ। ਇਸੇ ਤਰ੍ਹਾਂ ਹੀ ਸਾਧ ਸੰਗਤ ਉਦੋਂ ਤਾਂ ਹੈ ਹੀ ਡਿਕਟੇਟਰਸ਼ਿਪ ਸੀ, ਤਾਨਾਸ਼ਾਹੀ ਰਾਜ ਸੀ। ਇਹਨਾਂ ਲੋਕਾਂ ਨੇ ਪਿੱਛੇ ਤੋਂ ਲੈ ਕੇ ਇੱਕ ਪਲੈਨ ਬਣਾਈ ਕਿ ਜਹਾਂਗੀਰ ਦੇ ਨਾਲ ਵਾਅਦਾ ਕੀਤਾ ਗਿਆ ਤੈਨੂੰ ਤਖ਼ਤ ਨਸ਼ੀਨੀ ਕਰਵਾਵਾਂਗੇ, ਤਖ਼ਤ 'ਤੇ ਬਿਠਾਵਾਂਗੇ, ਕਿਉਂਕਿ ਅਕਬਰ ਬਾਦਸ਼ਾਹ ਆਪਣੇ ਪੋਤਰੇ ਖੁਸਰੋ ਨੂੰ ਬਿਠਾਉਣਾ ਚਾਹੁੰਦਾ ਸੀ, ਜਿਹੜਾ ਉਹਦਾ ਹਮ ਖਿਆਲੀ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਸੀ, ਚੰਗੀ ਨੀਤੀ ਵਾਲਾ ਸੀ, ਪਰ ਜਿਹੜੇ ਕੱਟੜ ਸ਼ਰਾਈ ਸਨ ਉਹਨਾਂ ਨੂੰ ਅਕਬਰ ਅਤੇ ਅਕਬਰ ਦੀ ਸੋਚ ਜਿਹੜੀ ਸੀ ਉਹ ਮਾਫਕ ਨਹੀਂ। ਉਹਨਾਂ ਨੇ ਜਹਾਂਗੀਰ ਨੂੰ ਤਿਆਰ ਕੀਤਾ, ਤੈਨੂੰ ਤਖ਼ਤ 'ਤੇ ਬਿਠਾਵਾਂਗੇ, ਪਰ ਜਿੰਨੀਆਂ ਵੀ ਹੋਰ ਵਿਚਾਰਧਾਰਾਵਾਂ ਹਨ ਇਸਲਾਮ ਦੇ ਵਿਰੁੱਧ ਉਹਨਾਂ ਸਾਰੀਆਂ ਨੂੰ ਕੁਚਲਣਾ ਪਵੇਗਾ, ਉਹਨਾਂ ਨੂੰ ਦਬਾਉਣਾ ਪਵੇਗਾ। ਇਹ ਵਾਅਦਾ ਕਰਕੇ ਹੀ ਜਹਾਂਗੀਰ ਨੂੰ ਤਖ਼ਤ ਦੇ ਉੱਪਰ ਬਿਠਾਇਆ ਗਿਆ ਸੀ। ਇਸੇ ਲਈ ਜਹਾਂਗੀਰ ਦੇ ਰਾਜ ਵਿੱਚ ਉਹ ਜ਼ਿਆਦਾਤਰ ਸ਼ਰਾਬੀ ਕਬਾਬੀ ਹਾਲਤ ਵਿੱਚ ਰਹਿਣ ਵਾਲਾ ਸੀ, ਅਤੇ ਪਿੱਛੇ ਬੈਠ ਕੇ ਹੁਕਮ ਜਾਰੀ ਕਰਨ ਵਾਲੇ, ਰਾਜ ਕਰਨ ਵਾਲੇ ਸ਼ੇਖ ਅਹਿਮਦ ਸਰਹੰਦੀ ਵਰਗੇ ਸਨ। ਇਸ ਲਈ ਉਹਨਾਂ ਲੋਕਾਂ ਨੇ ਜਿਹੜਾ ਸੀ ਸਭ ਤੋਂ ਵੱਡਾ ਵਿਰੋਧ ਤਾਂ ਕੇਵਲ ਪੰਜਾਬ ਭਾਰਤ ਦੇ ਵਿੱਚ ਸਿੱਖ ਧਰਮ ਦਾ ਹੋਣਾ ਸੀ, ਜਿਹੜਾ ਸਭ ਤੋਂ ਵੱਧ ਉੱਭਰ ਰਿਹਾ ਸੀ, ਤਾਂ ਉਹਨਾਂ ਨੇ ਫਿਰ ਜਿਹੜਾ ਸੀ ਸਰਕਾਰੀ ਤਾਕਤ ਵਰਤ ਕੇ ਸਿੱਖ ਧਰਮ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਵਿੱਤਰ ਉੱਚੀ ਅਤੇ ਸੁੱਚੀ ਆਵਾਜ਼ ਨੂੰ ਦਬਾਉਣ ਦਾ ਯਤਨ ਕੀਤਾ। ਇਹ ਵੱਡਾ ਕਾਰਨ ਬਣਿਆ ਸਤਿਗੁਰੂ ਜੀ ਦੀ ਸ਼ਹਾਦਤ ਦਾ। ਤਾਂ ਉਸ ਸਮੇਂ ਜਿਹੜਾ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਹੁਕਮ ਸਰਕਾਰੀ ਹੁਕਮ ਦੇ ਨਾਲ ਜਿਹੜਾ ਸੀ ਲਾਹੌਰ ਦੀ ਧਰਤੀ 'ਤੇ ਬੁਲਾਇਆ ਗਿਆ। ਕੁਝ ਸ਼ਰਤਾਂ ਰੱਖ ਦਿੱਤੀਆਂ ਗਈਆਂ ਇਸ ਤਰ੍ਹਾਂ ਦੀਆਂ ਕਿ ਤੁਸੀਂ ਜੋ ਗ੍ਰੰਥ ਤਿਆਰ ਕੀਤਾ ਇਹਦੇ ਵਿੱਚ ਕੋਈ ਕਲਾਮ ਮੁਹੰਮਦ ਸਾਹਿਬ ਦਾ ਦਰਜ ਕਰੋ। ਉਹਨਾਂ ਨੂੰ ਪਤਾ ਸੀ ਵੀ ਗੁਰੂ ਸਾਹਿਬ ਨੇ ਕਰਨਾ ਨਹੀਂ, ਕਿਉਂਕਿ ਪਹਿਲਾਂ ਚਾਰ ਭਗਤ ਇਸ ਤਰ੍ਹਾਂ ਦੇ ਆਏ ਸਨ ਜਿਹੜੇ ਆਪਣੀਆਂ ਕੱਚੀਆਂ ਰਚਨਾਵਾਂ ਲੈ ਕੇ ਆਏ ਸੀ, ਕਾਨਾ ਪੀਲੂ ਛੱਜੂ ਸ਼ਾਹ ਹੁਸੈਨ,
ਤਾਂ ਗੁਰੂ ਅਰਜਨ ਦੇਵ ਜੀ ਨੇ ਵਾਪਸ ਕਰ ਦਿੱਤੇ ਸਨ ਕਿ ਤੁਹਾਡੀਆਂ ਰਚਨਾਵਾਂ ਜਿਹੜੀਆਂ ਨੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨਾਲ ਮੇਲ ਖਾਣ ਵਾਲੀਆਂ ਨਹੀਂ, ਅਸੀਂ ਕੇਵਲ ਉਹੀ ਬਾਣੀ ਦਰਜ ਕਰ ਰਹੇ ਹਾਂ ਜੋ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨਾਲ ਮੇਲ ਖਾਣ ਵਾਲੀ ਹੈ, ਸੱਚੇ ਸੁੱਚੇ ਰੱਬੀ ਭਗਤਾਂ ਦੀ ਬਾਣੀ, ਤੁਹਾਡੀ ਬਾਣੀ ਪ੍ਰਵਾਨ ਨਹੀਂ। ਇਸ ਲਈ ਉਹ ਜਾਣਦੇ ਸਨ ਕਿ ਗੁਰੂ ਅਰਜਨ ਦੇਵ ਜੀ ਨੇ ਇਹ ਗੱਲ ਕਦੀ ਵੀ ਪ੍ਰਵਾਨ ਨਹੀਂ ਕਰਨੀ, ਸ਼ਰਤ ਹੀ ਇਸ ਤਰ੍ਹਾਂ ਦੀ ਰੱਖੋ। ਦੂਜੀ ਸ਼ਰਤ ਇਹ ਰੱਖੀ ਗਈ ਕਿ ਸਰਕਾਰੀ ਖਜ਼ਾਨੇ ਵਿੱਚ 2 ਲੱਖ ਰੁਪਈਆ ਜਮ੍ਹਾਂ ਕਰਾਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਤੀਜਾ ਉਹਨਾਂ ਨੇ ਕਹਿ ਦਿੱਤਾ ਕੋਈ ਕਰਾਮਾਤ ਦਿਖਾਓ, ਜੇ ਕਰਾਮਾਤ ਦਿਖਾਓਗੇ ਤਾਂ ਵੀ ਤੁਹਾਨੂੰ ਜਿਹੜਾ ਹੈ ਉਹ ਅਸੀਂ ਬਰੀ ਕਰ ਸਕਦੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਆਪਣੀ ਜਾਨ ਬਚਾਉਣ ਵਾਸਤੇ ਕਰਾਮਾਤ ਕਰਨੀ, ਇਹ ਗੁਰੂ ਨਾਨਕ ਦੇ ਘਰ ਵਿੱਚ ਕਹਿਰ ਸ਼ਬਦ ਵਰਤਿਆ ਗਿਆ ਇਹਦੇ ਵਾਸਤੇ। ਅਸੀਂ ਆਪਣੀ ਜਾਨ ਬਚਾਉਣ ਵਾਸਤੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਕਣ ਕਹਿ ਆਵਤ ਲਾਜਾ, ਅਸੀਂ ਕਰਾਮਾਤ ਨਹੀਂ ਦਿਖਾ ਸਕਦੇ। ਦੂਸਰਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਇਹ ਤੁਰਕੀ ਬਾਣੀ ਹੈ, ਅਕਾਲ ਦੇ ਹੁਕਮ ਅੰਦਰ ਇਹਦੀ ਸੰਪਾਦਨਾ ਹੋਈ ਹੈ, ਇਹਦੇ ਵਿੱਚ ਕਿਸੇ ਹੋਰ ਗ੍ਰੰਥ 'ਚੋਂ ਲੈ ਕੇ ਕੋਈ ਕਲਾਮ ਨਹੀਂ ਦਰਜ ਕੀਤਾ ਜਾ ਸਕਦਾ। ਤੀਜਾ, ਜਿਹੜਾ ਤੁਸੀਂ ਕਹਿੰਦੇ ਹੋ ਕਿ ਗੁਰੂ ਕੇ ਖਜ਼ਾਨੇ ਵਿੱਚੋਂ ਇੱਧਰ 2 ਲੱਖ ਰੁਪਈਆ ਜਮ੍ਹਾਂ ਕਰਾਓ, ਜਿਹੜੇ ਗੁਰੂ ਕੇ ਖਜ਼ਾਨੇ ਵਿੱਚ ਮਾਇਆ ਆਉਂਦੀ ਹੈ ਗੁਰੂ ਕੀ ਗੋਲਕ ਵਿੱਚ, ਉਹ ਸਿੱਖਾਂ ਦੇ ਖੂਨ ਪਸੀਨੇ ਦੀ ਦਸਾਂ ਨੌਵਾਂ ਦੀ ਕਿਰਤ ਦੀ ਕਮਾਈ ਦਾ ਪੈਸਾ ਹੈ। ਉਹ ਪੈਸਾ ਆਉਂਦਾ ਹੈ ਗਰੀਬਾਂ ਲੋੜਵੰਦਾਂ ਦੇ ਮੂੰਹ ਵਿੱਚ ਪਾਉਣ ਵਾਸਤੇ, ਧਾਰਮਿਕ ਕਾਰਜਾਂ ਵਾਸਤੇ। ਸਾਧ ਸੰਗਤ ਦੇ ਪੈਸੇ ਨਾਲੋਂ ਮੇਰਾ ਸਰੀਰ ਕੀਮਤੀ ਨਹੀਂ, ਮੈਂ ਆਪਣੇ ਸਰੀਰ ਨੂੰ ਬਚਾਉਣ ਵਾਸਤੇ ਉਹ ਪੈਸਾ ਨਹੀਂ ਦੇ ਸਕਦਾ। ਤਾਂ ਫਿਰ ਇਸ ਲਈ ਯਾਸਾ ਦੇ ਕਾਨੂੰਨ ਅਧੀਨ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਅਤੇ ਸਾਧ ਸੰਗਤ ਉਸ ਸਮੇਂ ਫਿਰ ਉਹ ਜਿਹੜੀ ਤੁਜਕੇ ਜਹਾਂਗੀਰੀ ਰੋਜ਼ਨਾ ਮਚਾ ਰੋਜ਼ ਲਿਖਿਆ ਜਾਂਦਾ ਸੀਗਾ ਜਹਾਂਗੀਰ ਦਾ, ਉਹਦੇ ਵਿੱਚ ਇਹ ਸ਼ਬਦ ਲਿਖੇ ਗਏ ਕਿ ਗੋਇੰਦਵਾਲ ਬਿਆਸ ਦਰਿਆ ਦੇ ਕਿਨਾਰੇ ਅਰਜਨ ਨਾਮ ਦਾ ਇੱਕ ਹਿੰਦੂ ਰਹਿੰਦਾ ਹੈ, ਉਹਦੇ ਕੋਲ ਬਹੁਤ ਸਾਰੇ ਜਾਲ ਕਿਸਮ ਦੇ ਹਿੰਦੂ ਅਤੇ ਮੁਸਲਮਾਨ ਵੀ ਆਉਂਦੇ ਹਨ, ਉਹਦੇ ਸਿੱਖ ਬਣ ਰਹੇ ਹਨ, ਉਹਨੇ ਆਪਣੇ ਆਪ ਨੂੰ ਗੁਰੂ ਹੋਣ ਦਾ ਢੰਡੋਰਾ ਪਿੱਟਿਆ ਹੋਇਆ ਹੈ। ਸੋ ਮੇਰੇ ਮਨ ਵਿੱਚ ਬੜੇ ਚਿਰ ਦਾ ਆ ਰਿਹਾ ਸੀ ਵੀ ਇਹ ਦੁਕਾਨ ਬੰਦ ਕੀਤੀ ਜਾਵੇ, ਤਾਂ ਮੈਂ ਆਪਣੇ ਜਰਨੈਲ ਗਵਰਨਰ ਲਾਹੌਰ ਨੂੰ ਇਹ ਹੁਕਮ ਜਾਰੀ ਕਰਦਾ ਹਾਂ ਕਿ ਗੁਰੂ ਅਰਜਨ ਦੇਵ ਜੀ ਨੂੰ ਯਾਸਾ ਦੇ ਕਾਨੂੰਨ ਅਧੀਨ ਸ਼ਹੀਦ ਕੀਤਾ ਜਾਵੇ, ਉਹਨਾਂ ਦੇ ਪਰਿਵਾਰ ਬਾਲ ਬੱਚਾ ਮਾਲ ਅਸਬਾਬ ਸਭ ਜ਼ਬਤ ਕਰ ਲਿਆ ਜਾਵੇ। ਇਹ ਸ਼ਬਦ ਜਿਹੜੇ ਹਨ ਤੁਜਕੇ ਜਹਾਂਗੀਰੀ ਵਿੱਚ ਲਿਖੇ ਗਏ। ਇਸ ਲਈ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਸਮੇਂ ਗਵਰਨਰ ਜਿਹੜਾ ਮੁਰਤਜ਼ਾ ਖਾਨ ਸੀ ਇਹ ਸ਼ੇਖ ਅਹਿਮਦ ਸਰਹੰਦੀ ਦਾ ਇੱਕ ਚੇਲਾ ਸੀ। ਸੋ ਮੁਰਤਜ਼ਾ ਖਾਨ ਜਿਹੜਾ ਸੀ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਵਿੱਚ ਅਸਫਲ ਰਿਹਾ, ਕਿਉਂਕਿ ਸਾਧ ਸੰਗਤ ਦੀ ਤਾਂ ਗੁਰੂ ਘਰ ਦੀ ਅਜ਼ਮਤ ਸੀ ਨਾ, ਜਿੱਥੇ ਵੀ ਸਤਿਗੁਰੂ ਜੀ ਜਾਂਦੇ ਸਨ ਉਹ ਤਾਂ ਕਿਸੇ ਭਲੇ ਵਾਸਤੇ ਜਾਂਦੇ ਸਨ। ਕਿਸੇ ਦੀ ਕੀ ਮਜਾਲ ਹੈ ਜੋ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰ ਸਕੇ, ਕੈਦ ਪਾ ਸਕੇ, ਸ਼ਹੀਦ ਕਰ ਸਕੇ? ਇਹ ਤਾਂ ਸਤਿਗੁਰੂ ਜੀ ਨੇ ਜੋ ਸੰਸਾਰ ਦੇ ਅੰਦਰ ਧਰਮ ਦੀ ਮਰਿਆਦਾ ਨੂੰ ਕਾਇਮ ਕਰਨਾ ਸੀ ਸੰਸਾਰ ਦੇ ਇਸ ਦੁਨੀਆ ਦੇ ਸਾਹਮਣੇ, ਤਾਂ ਇਹ ਸਾਰਾ ਕੁਝ ਜਿਹੜਾ ਸੀ ਪ੍ਰੀ ਪਲੈਨ ਕੀਤਾ ਗਿਆ। ਖੈਰ ਉਹ ਵਿਚਾਰ, ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਹੋਣ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਅਨੁਸਾਰ ਬਾਬਾ ਬੁੱਢਾ ਜੀ ਨੂੰ ਆਖਦੇ ਨੇ, ਬਾਬਾ ਜੀ ਹੁਣ ਮਾਲਾ ਦਾ ਸਮਾਂ ਨਹੀਂ ਰਿਹਾ, ਹੁਣ ਤਾਂ ਗੁਰੂ ਪਿਤਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ ਸਿੱਖੀ ਨੂੰ ਬਚਾਉਣ ਵਾਸਤੇ, ਹੁਣ ਜਿਹੜੀ ਹੈ ਉਹ ਸ਼ਸਤਰ ਦੀ ਲੋੜ ਹੈ, ਇਸ ਲਈ ਤੁਸੀਂ ਸ਼ਸਤਰ ਤਿਆਰ ਕਰਵਾਓ। ਬਾਬਾ ਬੁੱਢਾ ਜੀ ਨੇ 2 ਤਲਵਾਰਾਂ ਤਿਆਰ ਕਰਵਾਈਆਂ ਨੇ, ਇੱਕ ਮੀਰੀ ਦੀ ਇੱਕ ਪੀਰੀ ਦੀ। ਪੀਰੀ ਦੀ ਤਲਵਾਰ ਜਿਹੜੀ ਹੈ ਸਤ ਸੰਗਤ ਤੋਂ 42 ਇੰਚ ਹੈ, ਮੀਰੀ ਦੀ ਤਲਵਾਰ ਜਿਹੜੀ ਹੈ, ਖਿਮਾ ਕਰਨਾ, ਪੀਰੀ ਦੀ ਤਲਵਾਰ 44 ਇੰਚ ਹੈ, ਮੀਰੀ ਦੀ 42 ਇੰਚ ਹੈ। ਦੋਵੇਂ ਤਲਵਾਰਾਂ ਸਤਿਗੁਰੂ ਸਾਹਿਬ ਜੀ ਨੂੰ ਧਾਰਨ ਕਰਵਾਈਆਂ ਗਈਆਂ। ਗੁਰੂ ਸਾਹਿਬ ਜੀ ਨੇ ਫਿਰ ਇਸ ਸਮੇਂ ਜਿਹੜਾ ਸੀ ਪ੍ਰਚਾਰ ਮਾਲਵੇ ਦੀ ਧਰਤੀ ਦੇ ਉੱਤੇ ਭਾਈ ਗਡਰੋਲੀ ਵਾਲੇ ਇਲਾਕੇ ਵਿੱਚ ਕੀਤਾ। ਮੁਰਤਜ਼ਾ ਖਾਨ ਜਿਹੜਾ ਸੀ ਸਤਿਗੁਰੂ ਜੀ ਨੂੰ ਕੈਦ ਕਰਨ ਤੋਂ ਅਸਮਰੱਥ ਰਿਹਾ। ਇਸ ਤੋਂ ਬਾਅਦ ਮੁਰਤਜ਼ਾ ਖਾਨ ਨੂੰ ਜਿਹੜਾ ਸੀ ਤਬਦੀਲ ਕਰਕੇ ਕਿਸੇ ਹੋਰ ਜਗ੍ਹਾ ਗਵਰਨਰ ਲਾ ਦਿੱਤਾ ਗਿਆ। ਇੱਥੇ ਕੁਲੀਨ ਖਾਨ ਨਾਮ ਦਾ ਇੱਕ ਜਰਨੈਲ ਜਿਹੜਾ ਸੀ ਉਹਨੂੰ ਲਾਹੌਰ ਦਾ ਗਵਰਨਰ ਥਾਪਿਆ ਗਿਆ, ਜੋ ਕਿ ਅਕਬਰ ਦੀ ਸੋਚ ਵਾਲਾ ਸੀ, ਧਾਰਮਿਕ ਮਾਮਲਿਆਂ ਵਿੱਚ ਦਖਲ ਨਹੀਂ ਸੀ ਦੇਣ ਵਾਲਾ। ਇਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ 1609 ਈਸਵੀ ਦੇ ਵਿੱਚ ਫਿਰ ਵਾਪਸ ਇੱਥੇ ਆ ਜਾਂਦੇ ਹਨ। 1608 ਦੇ ਵਿੱਚ ਮੁਰਤਜ਼ਾ ਖਾਨ ਦੀ ਤਬਦੀਲੀ ਕਰ ਦਿੱਤੀ ਗਈ ਲਾਹੌਰ ਤੋਂ,
ਕੁਲੀਨ ਖਾਂ ਨੂੰ ਲਾ ਦਿੱਤਾ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਆਏ। ਇੱਥੇ 1609 ਈਸਵੀ ਦੇ ਵਿੱਚ ਸਤਿਗੁਰੂ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਾਜਨਾ ਕੀਤੀ ਹੈ, ਜੋ ਕਿ ਭਾਈ ਗੁਰਦਾਸ ਬਾਬਾ ਬੁੱਢਾ ਸਾਹਿਬ ਜੀ ਨੂੰ ਨਾਲ ਲਾ ਕੇ ਸਤਿਗੁਰੂ ਜੀ ਨੇ ਇੱਕ ਥੜੇ ਦੇ ਰੂਪ ਵਿੱਚ ਤਖਤ ਸਾਹਿਬ ਤਿਆਰ ਕੀਤਾ, ਸੱਚੇ ਤਖਤ ਰਚਾਇਆ। ਐਸਾ ਤਖਤ ਰਚਾਇਆ ਜਿਸ ਦੇ ਉੱਪਰ ਬੈਠ ਕੇ ਸਤਿਗੁਰੂ ਜੀ ਨੇ ਸੱਚ ਦੇ ਫੈਸਲੇ ਆਰੰਭ ਕੀਤੇ ਨੇ। ਜਹਾਂਗੀਰ ਦੇ ਸਰਕਾਰੀ ਹੁਕਮ ਦੇ ਅਨੁਸਾਰ ਕੋਈ ਗੈਰ ਮੁਸਲਮਾਨ ਘੋੜੇ 'ਤੇ ਨਹੀਂ ਚੜ੍ਹ ਸਕਦਾ, ਸ਼ਸਤਰ ਧਾਰ ਨਹੀਂ ਕਰ ਸਕਦਾ, ਦਸਤਾਰ ਨਹੀਂ ਸਜਾ ਸਕਦਾ, ਕਲਗੀ ਨਹੀਂ ਲਾ ਸਕਦਾ। ਦਿੱਲੀ ਤਖਤ 7.5 ਫੁੱਟ ਉੱਚਾ ਸੀ, ਉਹਦੇ ਤੋਂ ਉੱਚਾ ਥੜਾ ਬਣਾ ਕੇ ਨਹੀਂ ਬੈਠ ਸਕਦਾ। ਸਤਿਗੁਰੂ ਜੀ ਨੇ ਸਾਰਾ ਕੁਝ ਸੱਚੀ ਸਰਕਾਰ ਪੈਰਲਲ ਚਲਾਈ ਹੈ ਅਤੇ ਗੁਰੂ ਸਾਹਿਬ ਜੀ ਨੇ ਸਾਰਾ ਕੁਝ ਜਿਹੜਾ ਸੀਗਾ ਜਹਾਂਗੀਰ ਦੇ ਰਾਜ ਵਿੱਚ ਕੀਤਾ ਹੈ। ਕਿਹਾ ਨਹੀਂ ਮੰਨਦੇ ਅਸੀਂ, ਅਸੀਂ ਸੱਚੇ ਤਖਤ 'ਤੇ ਵੀ ਬੈਠਾਂਗੇ, ਅਸੀਂ ਇਹ ਸਰਕਾਰ ਵੀ ਚਲਾਵਾਂਗੇ। ਰਾਜ ਦੇ ਅੰਦਰ ਰਾਜ ਚਲਾਇਆ ਸਤਿਗੁਰੂ ਜੀ ਨੇ, ਜਦੋਂ ਕਿ ਲੋਕਾਂ ਦੇ ਫੈਸਲੇ ਝਗੜੇ ਝਮੇਲੇ ਸਾਰਾ ਕੁਝ ਜਿਹੜਾ ਸੀ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਨਿਪਟਾਰੇ ਆ ਕੇ ਕੀਤੇ ਗਏ ਨੇ। ਤਾਂ ਇਹ ਗੱਲਾਂ ਜਿਹੜੀਆਂ ਸਨ ਉਹ ਸਾਰੀਆਂ ਖਬਰਾਂ ਜਹਾਂਗੀਰ ਕੋਲ ਪਹੁੰਚ ਰਹੀਆਂ ਸਨ। ਜਹਾਂਗੀਰ ਰਾਜਪੂਤਾਨੇ ਕਾਠੀਆਵਾੜ ਦੇ ਇਲਾਕੇ ਵਿੱਚ ਬਗਾਵਤ ਨੂੰ ਦਬਾਉਣ 'ਤੇ ਲੱਗਿਆ ਹੋਇਆ ਸੀ, ਤਾਂ ਉਹਦੇ ਕੋਲ ਸਮਾਂ ਨਹੀਂ ਸੀ ਪੰਜਾਬ ਵਾਲੇ ਪਾਸੇ ਸਮਾਂ ਦੇਣ 'ਤੇ। ਤਾਂ ਇੰਨੇ ਸਮੇਂ ਦੇ ਵਿੱਚ ਫਿਰ ਸਿੱਖੀ ਦਾ ਜਿਹੜਾ ਹੈ ਬਹੁਤ ਵੱਡੇ ਪੱਧਰ 'ਤੇ ਪ੍ਰਚਾਰ ਹੋਇਆ। ਗੁਰੂ ਸਾਹਿਬ ਜੀ ਨੇ ਜਥੇ ਤਿਆਰ ਕੀਤੇ ਔਰ ਸਿੱਖਾਂ ਨੇ ਸਤਿਗੁਰਾਂ ਨੂੰ ਸ਼ਸਤਰ ਘੋੜੇ ਆਦਿਕ ਭੇਟਾਵਾਂ ਚੜ੍ਹਾਈਆਂ। ਬਹੁਤ ਸਾਰੀ ਸੈਨਾ ਜਿਹੜੀ ਸੀ ਗੁਰੂ ਸਾਹਿਬ ਜੀ ਨੇ ਸਰਕਾਰ ਨਾਲ ਟੱਕਰ ਲੈਣ ਵਾਸਤੇ ਤਿਆਰ ਕਰ ਲਈ ਸੀ। ਜਦੋਂ ਜਹਾਂਗੀਰ ਉੱਧਰਲੇ ਪਾਸੇ ਤੋਂ ਵਿਹਲਾ ਹੋਇਆ, 1612 ਈਸਵੀ ਦਾ ਸਮਾਂ ਆਇਆ, ਤਾਂ ਇਹਨੇ ਪਹਿਲਾ ਕੰਮ ਇਹ ਕੀਤਾ ਕਿ ਮੁਰਤਜ਼ਾ ਖਾਂ ਨੂੰ ਦੁਬਾਰਾ ਲਾਹੌਰ ਦਾ ਗਵਰਨਰ ਲਾਇਆ ਗਿਆ। ਤਾਂ ਚੰਦੂ ਵਰਗਿਆਂ ਨੇ ਜਿਹੜੇ ਵਾਰ ਵਾਰ ਕੰਨ ਭਰੇ ਜਾ ਰਹੇ ਸਨ ਜਹਾਂਗੀਰ ਦੇ, ਜਿਹੜੇ ਲੋਕ ਆਪ ਡਰਦੇ ਸਨ, ਅੰਦਰਲੇ ਪਾਪ ਉਹਨਾਂ ਦੇ ਕੰਬਦੇ ਸਨ ਕਿ ਆਉਣ ਵਾਲੇ ਸਮੇਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਜੋ ਸੈਨਾ ਇਕੱਠੀ ਕਰ ਰਹੇ ਨੇ, ਸਾਡੇ ਕੀਤੇ ਗੁਨਾਹਾਂ ਦਾ ਗੁਰੂ ਨੂੰ ਪਤਾ ਹੈ, ਸਾਨੂੰ ਸਜਾਵਾਂ ਮਿਲਣਗੀਆਂ। ਉਹ ਸਮੇਂ ਸਮੇਂ 'ਤੇ ਛੜ ਯੰਤਰ ਤਿਆਰ ਕਰਦੇ ਰਹਿੰਦੇ ਸਨ। ਇਸ ਤਰ੍ਹਾਂ ਕਰਦਿਆਂ ਉਹਨਾਂ ਨੇ ਜਹਾਂਗੀਰ ਦੇ ਕੰਨ ਵਿੱਚ ਆਵਾਜ਼ ਪਾਈ ਵੀ ਗੁਰੂ ਹਰਗੋਬਿੰਦ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਨੇ, ਸਾਰੇ ਕੰਮ ਸਰਕਾਰੀ ਨਿਯਮਾਂ ਦੇ ਉਲਟ ਕੀਤੇ ਹੋਏ ਨੇ, ਇਸ ਕਰਕੇ ਉਹਨਾਂ ਦਾ ਕੋਈ ਬੰਸੋਬ ਕਰਨਾ ਚਾਹੀਦੇ ਨੇ ਅਤੇ ਪੰਜਾਬ ਦੇ ਵਿੱਚੋਂ ਬਗਾਵਤ ਉੱਠ ਸਕਦੀ ਹੈ। ਇਸ ਲਈ ਸਾਧ ਸੰਗਤ ਜਹਾਂਗੀਰ ਨੇ ਜਿਹੜਾ ਸੀ ਉਹ ਸਰਕਾਰੀ ਹੁਕਮ ਜਾਰੀ ਕੀਤਾ, ਪਰ ਵਰਤਿਆ ਉਹਨਾਂ ਨੇ ਸਾਮ ਦਾਮ ਦਾ ਤਰੀਕਾ ਹੀ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹਾ ਕਿ ਤੁਸੀਂ ਦਿੱਲੀ ਆਓ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ, ਪਿਆਰ ਦੇ ਨਾਲ ਬੁਲਾਇਆ ਗਿਆ। ਸਤਿਗੁਰੂ ਜੀ ਤਾਂ ਸਭ ਕੁਝ ਜਾਣਦੇ ਸਨ, ਸਿੱਖ ਸੰਗਤਾਂ ਨਾਲ ਵਿਚਾਰ ਕਰਕੇ ਕੁਝ ਘੋੜ ਸਵਾਰ ਗੁਰਸਿੱਖਾਂ ਦੇ ਨਾਲ ਸਤਿਗੁਰੂ ਜੀ ਦਿੱਲੀ ਮਜਨੂੰ ਢਿੱਲੇ ਪਹੁੰਚੇ, ਇੱਥੇ ਕੁਝ ਸਮਾਂ ਰਹੇ, ਜਹਾਂਗੀਰ ਦੇ ਨਾਲ ਮੇਲ ਮਿਲਾਪ ਹੋਇਆ, ਪਰ ਜਹਾਂਗੀਰ ਨੇ ਕਿਸੇ ਵਿਸ਼ੇ 'ਤੇ ਕੋਈ ਗੱਲ ਨਾ ਕੀਤੀ। ਬਾਹਰ ਚਲੇ ਜਾਣਾ, ਸ਼ਿਕਾਰ ਕਰਦੇ ਰਹਿਣਾ, ਪ੍ਰੇਮ ਪਿਆਰ ਦੀਆਂ ਗੱਲਾਂ ਕਰਦੇ ਰਹਿਣਾ। ਧੌਲਪੁਰ ਦੇ ਜੰਗਲਾਂ ਵਿੱਚ ਸ਼ਿਕਾਰ ਕਰਨ ਵਾਸਤੇ ਸਤਿਗੁਰੂ ਜੀ ਨੂੰ ਨਾਲ ਲੈ ਗਿਆ। ਆਗਰੇ ਤੋਂ 21 ਕਿਲੋਮੀਟਰ ਦੂਰ ਜਿੱਥੇ ਗੁਰਦੁਆਰਾ ਸ਼ਿਕਾਰ ਘਾਟ ਹੈ, ਇੱਥੇ ਫਿਰ ਅਚਨਚੇਤ ਇੱਕ ਸ਼ੇਰ ਦੇ ਨਿਕਲਣ 'ਤੇ ਜਹਾਂਗੀਰ ਅਤੇ ਉਹਦੇ ਜਰਨੈਲ ਡਰਦੇ ਮਾਰੇ ਦੌੜ ਗਏ। ਸਤਿਗੁਰੂ ਜੀ ਨੇ ਮਿਆਨ 'ਚੋਂ ਤਲਵਾਰ ਖਿੱਚ ਕੇ ਢਾਲ ਸੰਭਾਲ ਕੇ ਉਸ ਸ਼ੇਰ ਦਾ ਸ਼ਿਕਾਰ ਕੀਤਾ। ਜਹਾਂਗੀਰ ਧੋਰ ਅੰਦਰੋਂ ਕੰਬ ਗਿਆ ਵੀ ਗੁਰੂ ਸਾਹਿਬ ਜੀ ਦੀ ਡੇਢ ਡੌਲ ਸਰੀਰ ਕਿੰਨਾ ਬਲਵਾਨ ਹੈ ਅਤੇ ਇੱਕ ਸ਼ੇਰ ਦਾ ਸ਼ਿਕਾਰ ਕਰਨਾ ਕੋਈ ਛੋਟੀ ਜਿਹੀ ਗੱਲ ਨਹੀਂ। ਕੁਝ ਦਿਨਾਂ ਬਾਅਦ ਫਿਰ ਕਹਿੰਦੇ ਨੇ ਇੱਕ ਖੂੰਖਾਰ ਸ਼ੇਰਨੀ ਜੰਗਲ 'ਚੋਂ ਨਿਕਲੀ, ਭਾਈ ਜੇਠਾ ਜੀ ਨੇ ਆਪਣਾ ਕੰਬਲ ਉੱਤੇ ਸੁੱਟ ਕੇ ਲਾਠੀਆਂ ਨਾਲ ਕੁੱਟ ਕੇ ਇਸ ਸ਼ੇਰਨੀ ਦਾ ਸ਼ਿਕਾਰ ਕੀਤਾ। ਉਸ ਸਮੇਂ ਜਹਾਂਗੀਰ ਅਤੇ ਇਹਦੇ ਜਰਨੈਲ ਦਰਬਾਰੀ ਜਿਹੜੇ ਸਨ, ਇਹ ਅੰਦਰੋਂ ਸਮਝ ਗਏ ਕਿ ਐਸੇ ਗੁਰੂ ਨਾਲ ਜਿਹੜਾ ਹੈ ਟੱਕਰ ਲੈਣੀ ਬੜੀ ਔਖੀ ਹੈ, ਅਤੇ ਗੁਰੂ ਸਾਹਿਬ ਜੀ ਨੂੰ ਇੱਕ ਕਿਸਮ ਦਾ ਕੈਦ ਦੇ ਰੂਪ ਵਿੱਚ ਇਸ ਤਰ੍ਹਾਂ ਹੀ ਰੱਖਿਆ ਜਾਵੇ ਕਿ ਇਹਨਾਂ ਨੂੰ ਪੰਜਾਬ ਤੋਂ ਨਖੇੜ ਕੇ ਆਪਣੇ ਨੇੜੇ ਨੇੜੇ ਰੱਖਿਆ ਜਾਵੇ, ਇਹਨਾਂ ਨੂੰ ਪੰਜਾਬ ਜਾਣ ਹੀ ਨਾ ਦਿੱਤਾ ਜਾਵੇ। ਕੋਈ ਦਿਨਾਂ ਬਾਅਦ ਗੁਰੂ ਸਾਹਿਬ ਜੀ ਨੇ ਜਹਾਂਗੀਰ ਨੂੰ ਪੁੱਛ ਲਿਆ ਵੀ ਮੈਨੂੰ ਤੁਸੀਂ ਬੁਲਾਇਆ ਪਰ ਮੈਨੂੰ ਦੱਸਿਆ ਨਹੀਂ ਕਿਸ ਕੰਮ ਵਾਸਤੇ ਬੁਲਾਇਆ ਹੈ। ਜਹਾਂਗੀਰ ਕਹਿਣ ਲੱਗਾ, ਮਹਾਰਾਜ ਤੁਹਾਡੇ ਵੱਲ 2 ਲੱਖ ਰੁਪਈਆ ਰਹਿੰਦਾ ਹੈ, ਗੁਰੂ ਅਰਜਨ ਦੇਵ ਜੀ ਦੇ ਵੇਲੇ ਦਾ ਜਿਹੜਾ ਹੁਕਮ ਸੀ ਉਹ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਓ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਉਹ ਸਰਕਾਰੀ ਖਜ਼ਾਨੇ 'ਚ ਪੈਸੇ ਨਹੀਂ ਦਿੱਤੇ ਜਾ ਸਕਦੇ, ਗੁਰੂ ਅਰਜਨ ਦੇਵ ਜੀ ਨੂੰ ਤਾਂ ਸ਼ਹੀਦ ਕਰ ਦਿੱਤਾ ਗਿਆ, ਪੈਸੇ ਕਿਸ ਕਾਰਨ ਦਿੱਤੇ ਜਾਣ। ਗੁਰੂ ਸਾਹਿਬ ਜੀ ਨੇ ਕੋਰਾ ਕਰਾਰਾ ਜਵਾਬ ਦੇ ਦਿੱਤਾ। ਜਹਾਂਗੀਰ ਅੰਦਰੋਂ ਤਾਂ ਡਰ ਗਿਆ ਪਰ ਨੀਅਤ ਖੋਟੀ ਸੀ। ਫਿਰ ਇਹਨਾਂ ਦਰਬਾਰੀਆਂ ਨੇ ਇੱਕ ਜਿਹੜੀ ਸੀ ਪਲੈਨ ਬਣਾਈ, ਉਹ ਪਲੈਨ ਇਹ ਸੀ ਜਹਾਂਗੀਰ ਦੇ ਉੱਤੇ ਸਾੜ ਸਤੀ ਆਈ ਹੈ, ਇਹ ਰੋਗ ਦੂਰ ਕਰਨ ਵਾਸਤੇ ਕਿਸੇ ਤਪੱਸਵੀ ਨੂੰ
ਗਵਾਲੀਅਰ ਦੇ ਕਿਲ੍ਹੇ ਵਿੱਚ ਬਿਠਾਇਆ ਜਾਵੇ, ਉਹ 40 ਦਿਨ ਤਪ ਕਰੇਗਾ। ਇਹ ਸਾਰਾ ਕੁਝ ਰੱਜ ਕੇ ਸਤਿਗੁਰੂ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਦੂਜੇ ਪਾਸੇ ਲੋਕਾਂ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਗੁਰੂ ਸਾਹਿਬ ਤਪੱਸਿਆ ਕਰ ਰਹੇ ਨੇ ਜਹਾਂਗੀਰ ਦੀ ਸਿਹਤ ਜਾਬੀ ਵਾਸਤੇ, ਤਾਂ ਕਰਕੇ ਪੰਜਾਬ ਵਿੱਚ ਬਗਾਵਤ ਨਾ ਉੱਠੇ। ਹੁਣ ਇੱਥੇ ਸਾਧ ਸੰਗਤ 52 ਰਾਜ ਸੀ, ਕੈਦੀ ਸਨ, ਪਹਾੜੀ ਰਾਜੇ, ਰਾਜਪੂਤਾਨਿਆਂ ਦੇ ਹੋਰ ਰਾਜੇ, ਹਿੰਦੂ ਰਾਜੇ ਜਿਹੜੇ ਜਹਾਂਗੀਰ ਨੇ ਕੈਦ ਕੀਤੇ ਹੋਏ ਸਨ, ਨਰਕ ਵਰਗੀ ਜ਼ਿੰਦਗੀ ਭੋਗ ਰਹੇ ਸਨ। ਨਾ ਖਾਣ ਨੂੰ, ਨਾ ਪਹਿਨਣ ਨੂੰ, ਨਾ ਕੋਈ ਚੰਗਾ ਭੋਜਨ ਮਿਲਦਾ ਸੀ। ਅਤੇ ਇੱਥੇ ਸਾਧ ਸੰਗਤ ਜੀ 52 ਰਾਜਿਆਂ ਦੇ ਨਾਲ 51 ਛੋਟੇ ਰਾਜੇ ਸਨ, ਛੋਟੇ ਕੈਦੀ 103 ਕੁੱਲ ਰਾਜੇ ਸਨ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਰਕਾਰੀ ਖਜ਼ਾਨੇ 'ਚੋਂ ਜੋ ਰਸਦ ਮਿਲਦੀ ਹੈ, ਉਹ ਸਾਰੀ ਰਸਦ ਪਾਣੀ ਦਾ ਭੋਜਨ ਪਾਣੀ ਇਹਨਾਂ ਨੂੰ ਦਿੱਤਾ ਗਿਆ। ਚੰਗੇ ਬਸਤਰ ਸਿੱਖ ਸੰਗਤਾਂ ਤੋਂ ਮੰਗਾ ਕੇ ਪਹਿਨਣ ਵਾਸਤੇ ਦਿੱਤੇ ਗਏ। ਕਿਲ੍ਹੇ ਦੇ ਅੰਦਰ ਖੂਹ ਬਣਵਾਇਆ ਗਿਆ, ਸਫਾਈ ਕਰਵਾਈ ਗਈ। ਸਤਿਗੁਰੂ ਜੀ ਆਪ ਪ੍ਰਸ਼ਾਦਾ ਜਿਹੜਾ ਸੀ ਗੁਰਸਿੱਖਾਂ ਦੀ ਕਿਰਤ ਦਾ ਬਾਹਰੋਂ ਲਿਆ ਕੇ ਜੋ ਤਿਆਰ ਕਰਦੇ ਸਨ ਉਹੀ ਛਕਦੇ ਸਨ। ਇੱਥੇ ਹਰਦਾਸ ਦਰੋਗਾ ਗੁਰੂ ਘਰ ਦਾ ਸ਼ਰਧਾਲੂ ਬਣਿਆ। ਇੱਥੇ ਚੰਦੂ ਨੇ ਜ਼ਹਿਰੀਲੀ ਪੁਸ਼ਾਕ ਜਿਹੜੀ ਸੀ ਉਹ ਭੇਜੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਹਿਨਾ ਦਿੱਤੀ ਜਾਵੇ ਕਿਸੇ ਤਰ੍ਹਾਂ, ਪਰ ਹਰਦਾਸ ਦਰੋਗਾ ਗੁਰੂ ਘਰ ਦਾ ਸ਼ਰਧਾਲੂ ਸੀ, ਸਾਰੀ ਗੱਲ ਜਾਣਦਾ ਸੀ। ਇਸ ਤਰ੍ਹਾਂ ਦੇ ਕਈ ਕਾਰਨ ਜਿਹੜੇ ਨੇ ਇਹ ਗਵਾਲੀਅਰ ਦੇ ਕਿਲ੍ਹੇ ਵਿੱਚ ਬਣੇ ਹਨ। ਮੋਹਸਨ ਫਾਨੀ ਲਿਖਦਾ ਹੈ ਕਿ ਗੁਰੂ ਸਾਹਿਬ 12 ਸਾਲ ਕੈਦ ਰਹੇ। ਸੂਰਜ ਪ੍ਰਕਾਸ਼ ਦੇ ਰਚੇਤਾ ਕਵੀ ਸੰਤੋਖ ਸਿੰਘ ਜੀ ਕੇਵਲ 40 ਦਿਨ ਦੀ ਗੱਲ ਕਰਦੇ ਨੇ। ਅਸਲ ਵਿੱਚ ਕਿਸੇ ਵੀ ਇਤਿਹਾਸ ਵਿੱਚ ਪੂਰਨ ਤੌਰ ਦੇ ਉੱਤੇ ਨਿਰਣਾ ਨਹੀਂ ਕਿ ਕਿੰਨਾ ਚਿਰ ਗੁਰੂ ਸਾਹਿਬ ਕੈਦ ਰਹੇ। ਡਾਕਟਰ ਗੰਡਾ ਸਿੰਘ ਜੀ ਹੋਰ ਵਿਦਵਾਨਾਂ ਨੇ ਨਿਰਣਾ ਕੀਤਾ ਹੈ ਕਿ ਗੁਰੂ ਸਾਹਿਬ 1612 ਤੋਂ ਲੈ ਕੇ 19 ਤੱਕ ਲਗਭਗ 6-7 ਸਾਲ ਦਾ ਸਮਾਂ ਜਿਹੜਾ ਸੀ ਉਹ ਅੰਮ੍ਰਿਤਸਰ ਤੋਂ ਦੂਰ ਦਿੱਲੀ ਇਲਾਕੇ ਵਿੱਚ ਕੁਝ ਸਮਾਂ ਜਹਾਂਗੀਰ ਦੇ ਨਾਲ ਬਾਹਰ ਵਿਚਰਦੇ ਰਹੇ, ਕੁਝ ਸਮਾਂ ਜਿਹੜਾ ਸੀ ਉਹ ਗਵਾਲੀਅਰ ਦੇ ਕਿਲ੍ਹੇ ਵਿੱਚ ਸਤਿਗੁਰੂ ਜੀ ਨੇ ਕੈਦ ਕੱਟੀ ਹੈ। ਪਰ ਇਹ ਨਹੀਂ ਨਿਸ਼ਚੇ ਨਾਲ ਕਿਹਾ ਜਾ ਸਕਦਾ ਕਿ ਕਿੰਨਾ ਸਮਾਂ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਪਾਤਸ਼ਾਹ ਜੀ ਰਹੇ। ਦੂਜੇ ਪਾਸੇ ਬਾਬਾ ਬੁੱਢਾ ਭਾਈ ਗੁਰਦਾਸ ਜੀ ਨੇ ਸੰਗਤਾਂ ਨੂੰ ਜਾਗਰਿਤ ਕਰਨ ਵਾਸਤੇ ਮਿਸ਼ਾਲਾਂ ਅਤੇ ਚੌਂਕੀਆਂ ਕਾਇਮ ਕੀਤੀਆਂ, ਜੋ ਅੱਜ ਵੀ ਪਰੰਪਰਿਕ ਤੌਰ ਦੇ ਉੱਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਚੌਂਕੀਆਂ ਕੱਢੀਆਂ ਜਾਂਦੀਆਂ ਨੇ। ਪਿੰਡਾਂ ਵਿੱਚ ਜਾ ਕੇ ਭਜਨ ਬੰਦਗੀ ਕਰਨੀ, ਸਿੱਖ ਸੰਗਤਾਂ ਨੂੰ ਜਾਗਰਿਤ ਕਰਨਾ। ਪੰਜਾਬ ਦੇ ਲੋਕ ਜਿਹੜੇ ਸਨ ਜਾਗਰਿਤ ਹੋਏ, ਸਿੱਖ ਜਾਂਦੇ ਗਵਾਲੀਅਰ ਦੇ ਕਿਲ੍ਹੇ ਦੀਆਂ ਪਰਿਕਰਮਾ ਕਰਕੇ ਵਾਪਸ ਮੁੜ ਆਉਂਦੇ ਸਨ। ਜਹਾਂਗੀਰ ਜਾਣਦਾ ਸੀ ਗੁਰੂ ਸਾਹਿਬ ਜੀ ਦੇ ਹੁਕਮ ਤੋਂ ਬਿਨਾਂ ਸਿੱਖ ਕਦੀ ਵੀ ਹਥਿਆਰ ਨਹੀਂ ਉਠਾਉਣਗੇ। ਇਸ ਤਰ੍ਹਾਂ ਕਰਕੇ ਸਾਧ ਸੰਗਤ ਫਿਰ ਸਮਾਂ ਆਇਆ ਜਦੋਂ ਜਹਾਂਗੀਰ ਅੱਤ ਦਾ ਬਿਮਾਰ ਹੋਇਆ। ਇਹਦਾ ਇਲਾਜ ਵੈਦਾਂ ਦੁਆਰਾ ਕੀਤਾ ਗਿਆ ਪਰ ਸਿਹਤ ਜਾਬੀ ਨਾ ਹੋਈ। ਨੂਰ ਜਹਾਂ ਉਹਦੀ ਧਰਮ ਪਤਨੀ ਨੇ ਮਸਲਾ ਜਿਹੜਾ ਸੀ ਆਪਣੇ ਹੱਥ ਵਿੱਚ ਲਿਆ। ਇੱਧਰ ਸਾਈਂ ਮੀਆਂ ਮੀਰ ਜੀ ਲਾਹੌਰ ਤੋਂ ਚੱਲ ਕੇ ਦਿੱਲੀ ਵਿੱਚ ਆ ਗਏ, ਤਾਂ ਇੱਥੇ ਫਿਰ ਜਿਹੜਾ ਸੀ ਨੂਰ ਜਹਾਂ ਸਾਈਂ ਮੀਆਂ ਮੀਰ ਜੀ ਦੇ ਕੋਲ ਗਈ, ਜਿਹੜੇ ਬਚਪਨ ਤੋਂ ਲੈ ਕੇ ਉਹਨਾਂ ਦੀ ਸ਼ਰਧਾਲੂ ਸੀ। ਸਾਈਂ ਮੀਆਂ ਮੀਰ ਜੀ, ਨਿਜ਼ਾਮੋਦੀਨ ਔਲੀਆ, ਵਜ਼ੀਰ ਖਾਂ, ਇਹ ਸਾਰੇ ਗੁਰੂ ਘਰ ਨਾਲ ਪ੍ਰੇਮ ਕਰਨ ਵਾਲੇ ਸਨ। ਤਾਂ ਉਸ ਸਮੇਂ ਫਿਰ ਸਾਈਂ ਮੀਆਂ ਮੀਰ ਜੀ ਨੇ ਸ਼ਬਦ ਕਹੇ ਕਿ ਤੁਸੀਂ ਇੱਕ ਤਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ, ਬਹੁਤ ਵੱਡਾ ਗੁਨਾਹ ਕੀਤਾ, ਪਾਪ ਕੀਤਾ। ਦੂਜਾ ਪਾਪ ਤੁਸੀਂ ਉਸ ਤੋਂ ਵੱਡਾ ਕਰ ਰਹੇ ਹੋ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਿਰਵੈਰ ਗੁਰੂ ਨੂੰ ਤੁਸੀਂ ਜਾਣ ਬੁੱਝ ਕੇ ਕੈਦ ਵਿੱਚ ਪਾਇਆ ਹੈ। ਨੂਰ ਜਹਾਂ ਸੰਗਤ ਕਰਨ ਵਾਲੀ ਸੀ, ਸਮਝਦੀ ਸੀ ਦਿਲ ਤੋਂ ਇਹ ਗੱਲ। ਉਹਨੇ ਤੁਰੰਤ ਬਾਦਸ਼ਾਹ ਜਹਾਂਗੀਰ ਨੂੰ ਕਿਹਾ, ਰਿਹਾਈ ਦੇ ਜਿਹੜੇ ਸਨ ਉਹ ਹੁਕਮ ਜਾਰੀ ਕਰ ਦਿੱਤੇ ਗਏ। ਤਾਂ ਸਤਿਗੁਰੂ ਜੀ ਨੇ ਬਾਹਰ ਆਉਣ ਤੋਂ ਇਨਕਾਰ ਕਰ ਦਿੱਤਾ ਕਿ ਜਿੰਨਾ ਚਿਰ ਕੈਦੀ ਰਾਜੇ ਨਹੀਂ ਛੱਡੇ ਜਾਂਦੇ। ਜਹਾਂਗੀਰ ਨੇ ਫਿਰ ਲਿਖ ਕੇ ਭੇਜਿਆ ਕਿ ਜਿਹੜੇ ਛੋਟੇ ਕੈਦੀ ਹਨ ਉਹ ਸਾਰੇ ਛੱਡ ਦਿੱਤੇ ਜਾਣ, ਰਾਜਸੀ ਕੈਦੀਆਂ 'ਚੋਂ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜ ਕੇ ਬਾਹਰ ਜਾ ਸਕਦੇ ਨੇ ਜਿੰਨੇ ਬਾਹਰ ਲੈ ਜਾਣ। ਹੁਣ 51 ਜਿਹੜੇ ਛੋਟੇ ਸਨ ਉਹ ਤਾਂ ਸਿੱਧੇ ਬਿਨਾਂ ਸ਼ਰਤ ਹੀ ਰਿਹਾਅ ਕਰ ਦਿੱਤੇ ਗਏ। ਜਿਹੜੇ ਬਾਕੀ ਦੇ 52 ਸਨ ਉਹਨਾਂ ਵਾਸਤੇ ਗੁਰੂ ਸਾਹਿਬ ਜੀ ਨੇ ਹਰਦਾਸ ਨੂੰ ਕਹਿ ਕੇ ਇੱਕ ਚੋਗਾ ਤਿਆਰ ਕਰਵਾਇਆ, ਜਿਹਦੀਆਂ 52 ਤਣੀਆਂ ਸਨ। ਉਹ ਕਢਾਣੀ ਦੀ ਧਰਤੀ 'ਤੇ ਅੱਜ ਵੀ ਚੋਗਾ ਸਾਹਿਬ ਪਿਆ ਹੈ, ਭਾਈ ਕੀ ਡਰੋਲੀ ਵੀ ਮੌਜੂਦ ਹੈ। ਫਿਰ ਸਤਿਗੁਰੂ ਜੀ ਨੂੰ ਨੇ ਉਹ ਜਿਹੜੇ 52 ਕੈਦੀ ਸਨ ਉਹ ਬੰਦੀ ਛੋੜ ਦੇ ਰੂਪ ਵਿੱਚ ਰਿਹਾਅ ਕਰਵਾਏ। 14 ਦੇ ਦਿਨ ਮੱਸਿਆ ਤੋਂ ਇੱਕ ਦਿਨ ਪਹਿਲਾਂ, ਦੀਵਾਲੀ ਤੋਂ ਇੱਕ ਦਿਨ ਪਹਿਲਾਂ 1619 ਈਸਵੀ ਦੇ ਵਿੱਚ ਸਤਿਗੁਰੂ ਜੀ ਨੇ ਇਹ ਮਹਾਨ ਕੌਤਕ ਵਰਤਾਇਆ। ਫਿਰ ਰਾਤ ਇੱਕ ਦਿਨ ਦਰੋਗੇ ਹਰਦਾਸ ਦੇ ਘਰ ਰਹੇ, ਉਹਨੇ ਘਰ ਵਿੱਚ ਦੀਵੇ ਜਗਾ ਕੇ ਜਿਹੜਾ ਸੀ ਗੁਰੂ ਸਾਹਿਬ ਦੇ ਆਗਮਨ 'ਤੇ ਸੇਵਾ ਕੀਤੀ ਅਤੇ ਦੀਵਾਲੀ ਦੇ ਦਿਹਾੜੇ ਦੇ ਉੱਤੇ ਸਤਿਗੁਰੂ ਜੀ ਦੀ ਆਓ ਭਗਤ ਕੀਤੀ। ਇੱਧਰ ਬਾਬਾ ਬੁੱਢਾ ਸਾਹਿਬ ਜੀ ਨੂੰ ਪਤਾ ਲੱਗ ਗਿਆ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ, ਤਾਂ ਜਦੋਂ ਸਤਿਗੁਰੂ ਜੀ ਰਿਹਾ ਹੋਏ ਅਗਲੇ ਦਿਨ ਦੀਵਾਲੀ ਸੀ। ਦੀਵਾਲੀ ਦੇ ਉੱਤੇ ਬਾਬਾ ਬੁੱਢਾ ਜੀ ਨੇ ਦੀਵੇ ਜਗਾ ਕੇ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਇਹਦੀ ਪੁਸ਼ਟੀ ਜਿਹੜੀ ਹੈ ਉਹ ਮਾਣਕੋਸ਼ ਵਿੱਚ ਕਰਦੇ ਨੇ ਕਿ ਦੇਸੀ ਘਿਓ ਦੇ ਦੀਵੇ ਬਾਲ ਕੇ ਇਹ ਰਸਮ ਜਿਹੜੀ ਸੀ ਬਾਬਾ ਬੁੱਢਾ ਜੀ ਨੇ ਗੁਰੂ ਘਰ ਵਿੱਚ ਆਰੰਭ ਕਰਵਾਈ ਹੈ।
ਸੋ ਇਸ ਪ੍ਰਕਾਰ ਇਹ ਦਿਹਾੜਾ ਜਿਹੜਾ ਹੈ ਉਦੋਂ ਤੋਂ ਲੈ ਕੇ ਮਨਾਇਆ ਜਾਂਦਾ ਰਿਹਾ। ਉਸ ਤੋਂ ਬਾਅਦ ਖਾਲਸਾ ਪੰਥ ਦਿਵਾਲੀ ਵਿਸਾਖੀ ਦੇ ਉੱਤੇ ਪੰਥਕ ਮਸਲਿਆਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਜੁੜਦਾ ਰਿਹਾ। ਫਿਰ ਜਾ ਕੇ ਪਾਬੰਦੀ ਲਾ ਦਿੱਤੀ ਗਈ ਤਾਂ ਭਾਈ ਮਣੀ ਸਿੰਘ ਜੀ ਨੇ ਦੁਬਾਰਾ ਦਿਵਾਲੀ ਦੇ ਜੋੜ ਮੇਲੇ ਦੇ ਉੱਤੇ 5,000 ਰੁਪਈਆ ਜ਼ਕਰੀਆ ਖਾਨ ਨੂੰ ਦੇਣਾ ਕਰਕੇ ਮਨਜ਼ੂਰੀ ਲਈ। ਜ਼ਕਰੀਏ ਦੀ ਜਦੋਂ ਨੀਤ ਫਿੱਟ ਗਈ, ਭਾਈ ਮਣੀ ਸਿੰਘ ਜੀ ਨੇ ਸਿੱਖਾਂ ਨੂੰ ਪਿੱਛੇ ਮੋੜ ਦਿੱਤਾ ਤਾਂ ਸਾਧ ਸੰਗਤ ਇਸ ਕਾਰਨ ਕਰਕੇ ਹੀ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੂੰ ਦਿਵਾਲੀ ਦਾ ਜੋੜ ਮੇਲਾ ਦੁਬਾਰਾ ਮਨਾਉਣ ਦੇ ਇਵਜ਼ ਵਜੋਂ ਹੀ ਜਿਹੜੀ ਸੀ ਸ਼ਹਾਦਤ ਦੇਣੀ ਪਈ ਸੀ। ਸੋ ਇਹ ਬਹੁਤ ਵੱਡਾ ਸੰਬੰਧ ਹੈ ਦਿਵਾਲੀ ਦੇ ਦਿਹਾੜੇ ਦਾ ਸਿੱਖ ਧਰਮ ਦੇ ਨਾਲ। ਸੋ ਇਸ ਨੂੰ ਅਸੀਂ ਬੰਦੀ ਛੋੜ ਦੇ ਰੂਪ ਵਿੱਚ ਦੇਖਣਾ ਹੈ। ਦੁਨੀਆ ਤਾਂ ਆਪਣੀ ਮਨਮਤ ਨਾਲ ਮਨਾਉਂਦੀ ਹੈ, ਸ਼ਰਾਬਾਂ ਪੀ ਕੇ, ਜੂਏ ਖੇਡ ਕੇ, ਵਿਚਾਰ ਕਰਕੇ, ਭੈੜੇ ਕਰਮ ਕਰਕੇ, ਪਰ ਸਿੱਖ ਵਾਸਤੇ ਰਸਾ ਸੰਗਤ ਦੇ ਸਾਰੇ ਕਰਮ ਮਨਾਹ ਹਨ। ਸਿੱਖ ਨੇ ਤਾਂ ਕੇਵਲ ਨਿਰਵਾਣ ਕੀਰਤਨ ਗਾਵੋ ਕਰਤੇ ਗਾ, ਨਿਮਖ ਸਿਮਰਤ ਜਿਤ ਛੂਟੇ। ਇਹਨਾਂ ਦਿਹਾੜਿਆਂ ਦੇ ਉੱਤੇ ਸਤਿਗੁਰੂ ਦੇ ਚਰਨਾਂ ਵਿੱਚ ਜੁੜਨਾ ਹੈ, ਗੁਰੂ ਚਰਨਾਂ ਵਿੱਚ ਬੇਨਤੀਆਂ ਜੋਦੜੀਆਂ ਕਰਨੀਆਂ ਨੇ, ਅਤੇ ਸਭ ਤੋਂ ਵੱਡੀ ਦਾਤ ਆਪਾਂ ਮੰਗਿਆ ਕਰੀਏ ਜੋ ਸਿੱਖੀ ਦਾਨ ਮੰਗਦੇ ਹਾਂ। ਗੁਰੂ ਕਿਰਪਾ ਕਰੇ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇੰਨੇ ਸ਼ਬਦ ਪ੍ਰਵਾਨ ਕਰਨੇ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਅਗਲਾ ਪ੍ਰੋਗਰਾਮ ਸਤਿਕਾਰਯੋਗ ਭਾਈ ਸਾਹਿਬ ਜੀ ਤੋਂ, ਸਕੱਤਰ ਸਾਹਿਬ ਤੋਂ ਸਰਵਣ ਕਰੋ ਜੀ। ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।